हथियार के करीब आबादी है। साढ़े दोस्त ने मौली अब्दुल वहाब साहब उन्होंने वसादत ना असी अज आए हैं। उन्होंने अंकल ने चाचा जी ने जिन्होंने सामने बुलाया है। ये पाकिस्तान बनने तो पहला जिस जिले च रेंदे सारे बारे इन्होंने को पुछांगे पाकिस्तान बनने तो बाद किस तरह आए की तकलीफा इन्होंने उठाइया वो माहौल कैसा सी उत्थे इन्हों का रहन सहन कैसा सी और मुश्किल दौर आया उस की मुश्किल इन्होंने वेखिया तो लोग गल कर रहे बुजुर्गों नाल। अस्सलाम वालेकुम जी। वालेकुम सलाम। तुहाडा नाम की है जी? मोहम्मद अदरीस। मोहम्मद अदरीस। ते तुहाडे वाले साहब दा जी? मौलवी मोहम्मद जी। मौलवी मोहम्मद। मौलवी मोहम्मद। ते दादा जी दे नाम दा पता जी? पता। की नाम है? हाजी अमीर मोहम्मद। हाजी अमीर मोहम्मद। ते तुहाडी उम्र किन्नी है हुण? उम्र इस वेले क्या सन जा रहा हुण? सन तकरीबन 35 के करीब 10-12 साल का अंदाजा लगा। अच्छा 10-12 साल दसो तुसी जदों पाकिस्तान बने हैं। हां तो इतना अंदाजा लगा लो उम्र का। अच्छा अच्छा। ते किन्ने भाई भैन हो तुसी? तीन भाई हां एक भैन। तुसी बड़े हो सब तो? मैं बड़ा। अच्छा। ते तुहाडा जिहड़ा ओ मशरकी पंजाब च पिंड सी ओहदा की नाम सी? चोला। चोला यानी चो सिखां दा ते बड़ा बड़ा नहीं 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 मैं दस ज़िला केड़ा है? अमृतसर। अमृतसर। ते तहसील? तरन तारण। तरन तारण। ते ओदे नाल नाल जिहड़े पिंड सन कोई याद ने तुहानू? याद ने। अच्छा दसो नाम। सामने पिंड से पखोपुरा। की जी? पखोपुरा। पखो? पखोपुरा। पखोपुरा। ओदे नाल साइड ते सी रत्तोके। अच्छा। इधर सी अपना राणी वाला। केड़ा जी? राणी वाला। राणी वाला। पिछे सी ओदे कड़का चंबा। अच्छा। ऐसे दे पिंड सी। ते ए तुहाडे पिंड तो अमृतसर किन्नी दूर सी? साडे पिंड अमृतसर तकरीबन 28 मील सी। 28 मील। अमृतसर तो किहड़ी सिमत ते होया तुहाडा पिंड? साडा पिंड अमृतसर मशरकी सिमत ते है। मतलब जी टी रोड वाले पासे? हाँ अमृतसर जो है नहीं दूजे अमृतसर जो है चाटी पिंड दरवाजा। केड़ा दरवाजा जी? चाटी पिंड। अच्छा। ਉਹ ਸਾਡੀ ਸਿੱਧੀ ਸਾਡੇ ਜਾਂਦੀ ਤਰਨ ਤਾਰਨ ਸਿੱਧੀ ਸਾਡੇ ਪਿੰਡ ਆਉਂਦੀ ਸਰਾੜੀ ਨੂੰ। ਅੱਛਾ। ਲੇਕਿਨ ਸਰਾਈ ਤੋਂ ਦਰਾ ਗਏ ਹੋਗੇ 3 ਮੀਲ ਤੇ ਸਾਡਾ ਪਿੰਡ ਆ ਜਾਂਦਾ। ਤੁਹਾਡਾ ਪਿੰਡ ਆ ਜਾਂਦਾ। ਸਾਡਾ ਪਿੰਡ ਤਕਰੀਬਨ। ਅੱਛਾ ਅਜਨਾਲਾ ਤੁਹਾਡੇ ਤੋਂ ਕਿੰਨੀ ਦੂਰ ਸੀ? ਉਹ ਜਿਹੜਾ ਤਹਿਸੀਲ ਦੱਸ ਦਿਓ। ਅਜਨਾਲਾ ਅਜਨੇ ਅਜਾ ਤਰਨ ਤਾਰਨ ਤੋਂ। ਤਰਨ ਤਾਰਨ ਉਹ ਕਿੰਨੀ ਦੂਰ ਸੀ? ਸਾਡੇ ਤੋਂ ਸੀ 13 ਮੀਲ। 13 ਮੀਲ। ਤੇ ਇਹ ਜਿਹੜਾ ਤੁਹਾਡਾ ਪਿੰਡ ਸੀ ਹਾਂਜੀ ਇਹਦੀ ਆਬਾਦੀ ਕਿੰਨੀ ਸੀ ਜੀ? ਅੱਜ ਕੱਲ੍ਹ ਤਾਂ ਉਹਦੀ ਆਬਾਦੀ ਬਹੁਤ ਜ਼ਿਆਦਾ ਹੋ ਗਈ। ਉਹ ਨਹੀਂ ਉਦੋਂ ਕਿੰਨੀ ਆਬਾਦੀ? ਉਦੋਂ ਮੇਰਾ ਅੰਦਾਜ਼ਾ ਵਾ आबादी जी मुस्लिम गैर मुस्लिम से मुश्तमिल सी जी। जी मुस्लिम जेडे सन केड़ी कौम दे लोग ज्यादा उत्थे रहिंदे सन? मुसलमान सी अंसारी। अच्छा। मोची ਕਮਿਆਰ। ਅੱਛਾ। ਖੋਜੇ ਜਿਹਨੂੰ ਸ਼ੇਖ ਕਹਿੰਦੇ ਨੇ ਖੋਜੇ। ਅੱਛਾ। ਅਤੇ ਬਾਕੀ ਵੀ ਹੋਰ ਥੋੜ੍ਹਾ ਬਹੁਤ ਹੈ ਕੋਈ ਤੇਲੀ ਸ਼ੇਲੀ ਇਹ ਜ਼ਰਾ ਜ਼ਿਆਦਾ ਸੀ। ਅੱਛਾ। ਅਤੇ ਜਿਹੜੇ ਗੈਰ ਮੁਸਲਿਮ? ਗੈਰ ਮੁਸਲਿਮ ਜ਼ਿਆਦਾ ਸਿੱਖ ਜੱਟ ਸੀ ਕਾਸ਼ਤਕਾਰ ਹੀ। ਸਿੱਖ ਜੱਟ ਸਨ ਕਾਸ਼ਤਕਾਰ ਹੀ ਜ਼ਿਆਦਾਤਰ। ਅਤੇ ਖੱਤਰੀ ਵਗੈਰਾ ਵੀ ਹੈ ਸਨ? ਹੈ ਸੀ ਉਹ ਵੀ ਖੱਤਰੀ ਵੀ ਹੈ ਸੀ। ਖੱਤਰੀਆਂ ਦੀਆਂ ਦੁਕਾਨਾਂ ਦੁਕਾਨਾਂ ਹੈ ਸਨ? ਹੈ ਸੀ। ਅੱਛਾ ਅੱਛਾ। ਸਭ ਤੋਂ ਵੱਡੀ ਦੁਕਾਨ ਸੀ ਖੱਤਰੀਆਂ ਦੀ ਉਹਦਾ ਨਾਂ ਸੀ ਬਸੰਤ ਲਾਲ। ਬਸੰਤ ਲਾਲ ਉਹਦਾ ਭਰਾ ਸੀ ਤੇਲੂ ਰਾਮ। ਅੱਛਾ। ਸਭ ਤੋਂ ਵੱਡੀ ਦੁਕਾਨ ਉਹਨਾਂ ਦੀ ਸੀ। ਕਾਹਦੀ ਦੁਕਾਨ ਸੀ ਉਹ? ਕਰਿਆਨੇ ਦੀ ਦੁਕਾਨ ਸੀ ਬਹੁਤ ਵੱਡੀ ਦੁਕਾਨ ਸੀ ਕਰਿਆਨੇ। ਅੱਛਾ ਇਹ ਇਹ ਜਿਹੜਾ ਤੁਹਾਡਾ ਪਿੰਡ ਹੈ ਅਤੇ ਸਕੂਲ ਹੈ ਸੀ? ਹੈ ਸੀ ਸਕੂਲ। ਕਿੰਨਵੀਂ ਜਮਾਤ ਤੱਕ? ਉੱਥੇ ਐਸੀ ਸਕੂਲ ਸੀ 8ਵੀਂ ਜਮਾਤ ਤੱਕ। 8ਵੀਂ ਜਮਾਤ ਤੱਕ। ਅਤੇ ਮਸਜਿਦ ਹੈ ਸੀ ਜੀ? 4 ਮਸੀਤਾਂ ਸੀ ਸਾਰੇ। 4 ਮਸਜਿਦਾਂ? 4 ਮਸਜਿਦਾਂ। ਅੱਛਾ ਅੱਛਾ। ਅਤੇ ਤੁਹਾਨੂੰ ਉਸ ਪਿੰਡ ਦੇ ਜਿਹੜੇ ਨੰਬਰਦਾਰ ਨੇ ਪੱਗ ਬੰਨ ਬੰਦੇ ਸਿਰ ਕੱਢਵੇਂ ਬੰਦੇ ਜਿਹੜੇ ਨੇ ਉਹ ਵੀ ਕੋਈ ਹੈ ਨਾਂ ਆਉਂਦਾ? ਸਾਡੇ ਲਾਗੇ ਇੱਕ ਨੰਬਰਦਾਰ ਸੀ ਉਹਦਾ ਨਾਂ ਸੀ ਮੇਰਾ ਖਿਆਲ ਧਿਆਨ ਸਿੰਘ। ਧਿਆਨ ਸਿੰਘ ਸੀ। ਅੱਛਾ। ਅਤੇ ਨੰਬਰਦਾਰ ਤਾਂ ਹੋਰ 5-7 ਹੋਣਗੇ ਲੇਕਿਨ ਮੈਨੂੰ ਬਾਕੀ ਦਾ ਨਾਮ ਤੁਹਾਨੂੰ ਨਾਮ ਨਹੀਂ ਯਾਦ ਯਾਦ ਨਹੀਂ ਰਿਹਾ। ਅੱਛਾ। ਗੁਰਦੁਆਰਾ ਵੀ ਹੈ ਸੀ ਜੀ? ਬੜਾ ਵੱਡਾ ਗੁਰਦੁਆਰਾ ਸੀ ਬਹੁਤ ਬੜਾ ਗੁਰਦੁਆਰਾ ਸਿੱਖਾਂ ਦਾ ਉਹ ਪੰਜਾਬ 'ਚ
ਜ਼ਿਲ੍ਹਾ ਅੰਮ੍ਰਿਤਸਰ ਤਕਰੀਬਨ ਚੌਥੇ ਨੰਬਰ ਤੀਜੇ ਨੰਬਰ ਗੁਰਦੁਆਰਾ ਅੱਛਾ ਏਡਾ ਵੱਡਾ ਗੁਰਦੁਆਰਾ ਸੀ ਬਹੁਤ ਬੜਾ ਗੁਰਦੁਆਰਾ ਸੀ ਤੁਹਾਡੇ ਪਿੰਡ 'ਚ ਮਕਾਨ ਪੱਕੇ ਸਨ ਜਾਂ ਕੱਚੇ ਜੀ ਮੁਖਤਲਫ ਸੀ ਕੱਚੇ ਵੀ ਸੀ ਪੱਕੇ ਦਵੇਂ ਆਏ ਸੀ ਕੱਚੇ ਵੀ ਪੱਕੇ ਵੀ ਪੱਕੇ ਵੀ ਹੈ ਕੱਚੇ ਵੀ ਹੈ ਅੱਛਾ ਅੱਛਾ ਪੱਕੇ ਵਗੈਰਾ ਪੱਕੇ ਵਗੈਰਾ ਜ਼ਿਆਦਾ ਸੀ ਬਾਜ਼ਾਰ ਸਾਰਾ ਪੱਕਾ ਹੀ ਤਕਰੀਬਨ ਅੱਛਾ ਅਤੇ ਦੂਰ ਦੇ ਹਟੇ ਮਕਾਨ ਉਹ ਕੱਚੇ ਕੁੱਚੇ ਹੋਣਗੇ ਅੱਛਾ ਦੁਕਾਨਾਂ ਕਾਫੀ ਸਨ ਜੀ ਤਕਰੀਬਨ 100 ਦੁਕਾਨ ਹੋਵੇਗੀ ਇੱਥੇ ਅੱਛਾ ਬਾਜ਼ਾਰ 'ਚ ਬਕਾਇਦਾ ਹਰ ਕਿਸਮ ਦੀ ਸ਼ਾਇਦ ਮੈਸਰ ਸੀ ਹਰ ਕਿਸਮ ਦੀ ਅੱਛਾ ਸਰਾਫੇ ਤੱਕ ਦੀ ਦੁਕਾਨ ਆਇਆ ਸੀ ਇਹ ਫਿਰ ਦੁਕਾਨਾਂ ਸਰਾਫਿਆਂ ਦੀਆਂ ਜਾਂ ਦੂਸਰੀਆਂ ਦੁਕਾਨਾਂ ਸਰਾਫੇ ਦੀਆਂ ਬੂਟਾਂ ਦੀਆਂ ਮਨਿਆਰੀ ਦੀਆਂ ਅੱਛਾ ਅੱਛਾ ਕਰਿਆਨੇ ਦੀਆਂ ਇਹ ਫਿਰ ਹਿੰਦੂਆਂ ਦੀਆਂ ਹਨ ਜੀ ਇਹਨਾਂ ਵਿੱਚ ਹਿੰਦੂਆਂ ਦੇ ਵੈਸੇ ਮੁਸਲਮਾਨ ਸਾਡੇ ਵਾਲਾ ਸਾਹਿਬ ਦੀ ਦੁਕਾਨ ਵੀ ਸੀ ਕੱਪੜੇ ਦੀ ਸਾਡੇ ਵਾਲਾ ਤੁਹਾਡੇ ਵਾਲਾ ਸਾਹਿਬ ਦੀ ਕੱਪੜੇ ਦੀ ਦੁਕਾਨ ਕਿੱਥੇ ਕਰਕੇ ਸੀ ਇਹ ਬਾਜ਼ਾਰ 'ਚ ਵੜਿਆ ਨਾ ਅਤੇ ਸਾਹਮਣੇ ਦੁਕਾਨ ਸੀ ਸ਼ੇਖ ਖੁਦਾ ਬਖਸ਼ ਅੱਛਾ ਜੀ ਉਹਦੇ ਨਾਲ ਪਾਰਟਨਰਸ਼ਿਪ ਸੀ ਤੁਹਾਡੀ ਦੁਕਾਨ ਦੇ ਨਾਲ ਦੁਕਾਨ ਕਿਹਦੀ ਸੀ ਉਹਦੇ ਨਾਲ ਦੁਕਾਨ ਸੀ ਸ਼ੇਖ ਗੁਲਾਮ ਅਹਮਦ ਸਿਨਾਹ ਦਾ ਸ਼ੇਖ ਗੁਲਾਮ ਅਹਮਦ ਉਹ ਦੁਕਾਨ ਸੀ ਕਰਿਆਨੇ ਦੀ ਅੱਛਾ ਅੱਛਾ ਅਤੇ ਤੁਹਾਡੇ ਜਿਹੜੀਆਂ ਤੁਹਾਡੇ ਨਾਲ ਦੁਕਾਨਾਂ ਸਨ ਮੁਸਲਮਾਨਾਂ ਦੀਆਂ ਸਨ ਤੁਹਾਡੇ ਨਾਲ ਕਿਸੇ ਗੈਰ ਮੁਸਲਿਮ ਦੀ ਦੁਕਾਨ ਵੀ ਆਇਆ ਸੀ ਜਿੱਥੇ ਗਏ ਸੀ ਮੈਂ ਜਿੱਥੇ ਮੈਂ ਗੱਲ ਕਰ ਰਿਹਾ ਉੱਥੇ ਦੁਕਾਨਾਂ ਤਕਰੀਬਨ ਸਾਰੇ ਮੁਸਲਮਾਨਾਂ ਦੀਆਂ ਮੁਸਲਮਾਨਾਂ ਦੀਆਂ ਇੱਕ ਦੁਕਾਨ ਸੀ ਬੜੀ ਦੁਕਾਨ ਸਨ ਹਾਜੀ ਨਵਾਬ ਦੀਨ ਅੱਛਾ ਅੱਛਾ ਉਹਦੇ ਮੁੰਡੇ ਸੀ ਅਬਦੁਲ ਕਾਦਰ ਅਬਦੁਲ ਰਹੀਮ ਅਤੇ ਅਬਦੁਲ ਰਹਿਮਾਨ ਤਿੰਨ ਅੱਛਾ ਅਤੇ ਇਹ ਜਿਹੜੇ ਨੇ ਜਿਹੜੇ ਜਿਹੜੇ ਤੁਸੀਂ ਤੁਹਾਡੀ ਕੌਮ ਕੀ ਹੈ ਅਨਸਾਰੀ ਅਤੇ ਤੁਸੀਂ ਕੀ ਕੰਮ ਕਰਦੇ ਸੀ ਉੱਥੇ ਤੁਹਾਡੇ ਬਜ਼ੁਰਗ ਉੱਥੇ ਤਾਂ ਦੱਸਿਆ ਕੀਤੇ ਨਾ ਕੱਪੜੇ ਦਾ ਕੰਮ ਵੀ ਕਰਦੇ ਸਨ ਅਤੇ ਖੱਡੀ ਵੀ ਕਲਾਈ ਸੀ ਬਸ ਜ਼ਿਆਦਾਤਰ ਕੱਪੜੇ ਦਾ ਤਵੱਜੋ ਸੀ ਦੁਕਾਨ ਆਹ ਕੱਪੜੇ ਵੇਚਦੇ ਸੀ ਦੁਕਾਨ ਅੱਛਾ ਖੱਡੀ ਤਾਂ ਉਦੋਂ ਫਿਰ ਉਹ ਹੱਥ ਵਾਲੀ ਹੋਣੀ ਹੈ ਨਾ ਜੀ ਆਹੋ ਹੱਥ ਵਾਲੀ ਉਹ ਐਵੇਂ ਬਣਾਇਆ ਨਾ ਉਹ ਪਈ ਰਹਿੰਦੀ ਸੀ ਕਦੀ ਚਲਾਈ ਲਿਆ ਕਦੀ ਕੋਈ ਬੰਦਾ ਲੱਭਿਆ ਉਹ ਬਿਠਾ ਦਿੱਤਾ ਸੀ ਉੱਥੇ ਅੱਛਾ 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 ਅਤੇ ਤੁਸੀਂ ਉਦੋਂ ਫਿਰ ਉੱਥੇ ਉਸ ਪਿੰਡ 'ਚ ਰਹਿੰਦੇ ਆਇਆ ਤੁਹਾਡੇ ਦੋਸਤ ਵੀ ਹੋਣੇ ਨੇ ਮੁਸਲਿਮ ਗੈਰ ਮੁਸਲਿਮ ਵੀ ਜੀ ਜੀ ਅਤੇ ਕੋਈ ਯਾਦ ਹੈ ਨਾਮ ਗੈਰ ਮੁਸਲਮਾਨ ਕਿਸੇ ਸਿੱਖਾਂ ਹਿੰਦੂਆਂ ਦੇ ਮੁੰਡਿਆਂ ਦਾ ਨਾਮ ਹੈਗਾ ਯਾਰ ਦੱਸੋ ਇੱਕ ਹੁੰਦਾ ਸੀ ਸਿੱਖ ਮੁੰਡਾ ਸੀ ਮੇਰੇ ਨਾਲ ਪੜ੍ਹਦਾ ਹੁੰਦਾ ਸੀ ਅੱਛਾ ਉਹਦਾ ਨਾਮ ਸੀ ਦੀਦਾਰ ਸਿੰਘ ਕੀ ਨਾਂ ਸੀ ਦੀਦਾਰ ਸਿੰਘ ਜੀਦਾਰ ਸਿੰਘ ਹਾਂ ਦਾ ਦਾਰਾ ਦਾਰਾ ਨੂੰ ਅਤੇ ਨਾਂ ਸੀ ਦੀਦਾਰ ਦਾਲ ਦਾਲ ਨਾਲ ਜੱਟਾਂ ਦਾ ਮੁੰਡਾ ਸੀ ਸਿੱਖਾਂ ਦਾ ਮੁੰਡਾ ਸੀ ਤੁਸੀਂ ਤੁਸੀਂ ਸਕੂਲ ਗਏ ਹੋ ਹਾਂ ਜਾਂਦਾ ਸਕੂਲ ਮੈਂ ਅੱਛਾ ਸਕੂਲਾਂ ਬਗਾਇਦਾ ਪੜ੍ਹਿਆ ਮੈਂ ਕਿੰਨੀਆਂ ਕਲਾਸਾਂ ਪੜ੍ਹੇ ਤੁਸੀਂ ਪੰਜ ਮਾਤਾ ਪੜ੍ਹਿਆ ਉੱਥੋਂ ਅਤੇ ਤੁਹਾਨੂੰ ਕੋ ਆਪਣੇ ਉਸਤਾਦਾਂ ਦੇ ਨਾਮ ਯਾਦ ਨੇ ਯਾਦ ਨੇ ਦੱਸੋ ਸਾਡੇ ਤਾਂ ਹੈਡ ਮਾਸਟਰ ਉਹਨਾਂ ਦਾ ਸੀ ਅਬਦੁਲ ਰਹਿਮਾਨ ਅਬਦੁਲ ਰਹਿਮਾਨ ਹਾਂਜੀ ਅੱਛਾ ਇਹ ਮਾਸਟਰ ਇੱਕ ਰਹੇ ਸੋਹਣ ਸਿੰਘ ਅੱਛਾ ਇੱਕ ਨਾਂ ਸੀ ਪੰਡਿਤ ਜੀ ਮਦਨ ਲਾਲ ਪੰਡਿਤ ਜੀ ਮਦਨ ਲਾਲ ਮਦਨ ਲਾਲ ਅੱਛਾ ਇੱਕ ਦਾ ਨਾਂ ਸੀ ਫੌਜਾ ਸਿੰਘ ਫੌਜ ਉਹ ਸਿੱਖ ਸਰਦਾਰ ਸੀ ਉਹ ਸਿੱਖ ਸੀ ਦੋ ਸਿੱਖ ਸੀ ਇੱਕ ਹਿੰਦੂ ਸੀ ਹੈਡ ਮਾਸਟਰ ਮੁਸਲਮਾਨ ਸੀ ਅੱਛਾ ਤੁਸੀਂ ਜਦੋਂ ਉੱਥੇ ਪੜ੍ਹਦੇ ਸੋ ਅਤੇ ਤੁਹਾਡੇ ਨਾਲ ਜਿਹੜੇ ਸਿੱਖਾਂ ਹਿੰਦੂਆਂ ਦੇ ਮੁੰਡੇ ਸਨ ਬੜੇ ਕਰੀਬੀ ਜਿਹੜੇ ਤੁਹਾਡੇ ਨਾਲ ਬਹਿੰਦੇ ਸਨ ਤੁਹਾਡੇ ਯਾਰ ਬਣ ਗਏ ਬੱਚੇ ਬਣ ਜਾਂਦੇ ਨੇ ਦੋਸਤ ਬਣ ਜਾਂਦੇ ਉਹਨਾਂ 'ਚੋਂ ਕਿਸੇ ਦਾ ਨਾਮ ਯਾਦ ਹੈ ਹਾਂ ਯਾਦ ਹੈ ਦੱਸੋ ਉਹਦਾ ਨਾਂ ਸੀ ਜਗੀਰਾ ਜਗੀਰ ਸਿੰਘ ਜਗੀਰ ਸਿੰਘ ਜਗੀਰਾ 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 ਉਹ ਤੁਹਾਡਾ ਬਹੁਤਾ ਯਾਰ ਸੀ ਮੇਰੇ ਲਾਗੇ ਬਹਿੰਦਾ ਹੁੰਦਾ ਸੀ ਇਕੱਠਿਆਂ ਸੀ ਯਾਰ ਬੜੇ ਅੱਛਾ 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 ਅਤੇ ਤੁਸੀਂ ਉੱਥੇ ਫਿਰ ਆਪਸ 'ਚ ਇੱਕ ਦੂਜੇ ਕੋਲੋਂ ਚੀਜ਼ਾਂ ਲੈ ਕੇ ਖਾ ਲੈਂਦੇ ਸੋ ਨਹੀਂ ਜਿਹਦਾ ਨਹੀਂ ਖਾਂਦੇ ਨਹੀਂ ਖਾਂਦੇ ਨਹੀਂ ਖਾਂਦੇ ਇੱਕ ਦੂਸਰੇ ਦੇ ਘਰ ਚਲੇ ਜਾਂਦੇ ਸੋ ਜਿਵੇਂ ਬੱਚੇ ਚਲੇ ਜਾਂਦੇ ਨੇ ਨਹੀਂ ਘਰ ਵੀ ਨਹੀਂ ਜਾਈ ਜਾਣਾ ਕੋ ਪਵੇ ਤਾਂ ਮਨਾ ਨਹੀਂ ਤਾਂ ਕਦੇ ਜਾਂਦੇ ਨਹੀਂ ਸੋ ਕੀ ਕਰਨਾ ਕਿੱਥੇ ਘਰ ਜਾ ਅੱਛਾ ਬਾਹਰ ਹੀ ਦੋਸਤੀ ਸੀ ਬਸ ਸਕੂਲ ਤੱਕ ਮਨ ਬਸ ਅਤੇ ਖੇਡਾਂ ਕੀ ਖੇਡਦੇ ਹੁੰਦੇ ਸੋ ਉੱਥੇ ਖੇਡਾਂ ਇਹ ਮੁੰਡੇ ਖੇਡਦੇ ਸੀ ਜਿਹਨੂੰ ਆਉਂਦੇ ਨਾ ਖਿੱਦੋ ਖੁੰਡੀ ਆਉਂਦੇ ਅੱਛਾ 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 ਉਹ ਗੇਂਦ ਉਹਦੀ ਬਣਾ ਕੇ ਕੱਪੜੇ ਦੀ ਬਣੀ ਹੁੰਦੀ ਜਾਂ ਦੂਜੀ ਰਬੜ ਦੀ ਵੀ ਲੈ ਜਾਂਦੀ ਅੱਛਾ ਅੱਛਾ ਉਹਦੇ ਨਾਲ ਖੇਡਦੇ ਸੋ ਤੁਹਾਡੇ ਪਿੰਡ ਦੇ ਨੇੜੇ ਜਾਂ ਤੁਹਾਡੇ ਪਿੰਡ 'ਚ ਕੋਈ ਮੇਲਾ ਲੱਗਦਾ ਸੀ ਸਾਡੇ ਪਿੰਡ ਲੱਗਦਾ ਮੇਲਾ ਵਿਸਾਖੀ ਦਾ ਵਿਸਾਖੀ ਦਾ ਬਹੁਤ ਬੜਾ ਮੇਲਾ ਲੱਗਦਾ ਵਿਸਾਖੀ ਦਾ ਬਹੁਤ ਬੇਨ ਤਹਾ ਬੜਾ ਅੱਛਾ ਤਗੜਾ ਮੇਲਾ ਲੱਗਦਾ ਸੀ ਬੜਾ ਮੇਲਾ ਜਾਂ 8 ਦਿਨ ਪਹਿਲਾਂ ਉਹਦੀ ਤਿਆਰੀ ਹੁੰਦੀ ਸੀ ਅੱਛਾ 8 ਦਿਨ ਬਾਅਦ ਮੁੱਕਦਾ ਸੀ ਉਸ ਮੇਲੇ 'ਚ ਕੀ ਹੁੰਦਾ ਸੀ ਕੁਛ ਨਹੀਂ ਬਸ ਰਸ਼ ਸੀ ਉਹ ਪਰੇ ਜਾਂ ਅਖੀਰ 'ਤੇ ਕੋ ਲੱਗਿਆ ਹੁੰਦਾ ਸੀ ਸਰਕਸਾਂ ਸੁਰਕਸਾਂ ਜੀਆਂ ਸਰਕਸ ਥੀਏਟਰ ਵਗੈਰਾ ਪੰਗੋੜੇ ਪਗਾੜੇ ਜਿਹਾ ਇੱਡੇ ਕੁੱਟ ਸੁੱਕੜ ਜਿਹਾ ਜਿਹਾ ਬਸ ਅੱਛਾ ਅਤੇ ਹੋਰ ਮੰਡੀ ਮੁੰਡੀ ਵੀ ਲੱਗਦੀ ਸੀ ਨਹੀਂ ਮੁੰਡੇ ਕੁਝ ਲੱਗਦੇ ਅਤੇ ਤੁਸੀਂ ਫਿਰ ਮੇਲੇ ਗਏ ਜਾਂਦੇ ਸੋ ਸਾਡੇ ਲਾਗੇ ਸੀ ਉੱਥੇ ਵੇਖ ਹੀ ਲਈਦਾ ਸੀ ਜਾ ਕੇ ਅਤੇ ਤੁਸੀਂ ਘਰੋਂ ਫਿਰ ਕਿੰਨੇ ਪੈਸੇ ਲੈ ਕੇ ਜਾਂਦੇ ਸੋ ਮੇਲੇ ਵਾਸਤੇ ਪੈਸੇ ਬਸੇ ਸਾਰੇ ਆਬਾ ਜੀ ਮਨਾ ਕਰਦੇ ਮੇਲਾ ਨਹੀਂ ਵੇਖਣਾ ਨਹੀਂ ਜਾਣਾ ਅਸੀਂ ਚੋਰੀ ਛੁਪਿਆ ਚਲੇ ਜਾਏ ਫਿਰਨ ਤੁਰਨੇ ਅੱਛਾ ਅਸੀਂ ਕੋਈ ਜਾ ਕੇ ਚੀਜ਼ਾਂ ਨਹੀਂ ਖਰੀਦਦੇ ਉੱਥੋਂ ਅੱਛਾ ਚੀਜ਼ਾਂ ਨਹੀਂ ਸੀ ਖਰੀਦਦੇ ਅਤੇ ਮੇਲੇ 'ਚ ਲੜਾਈ ਝਗੜੇ ਵੀ ਹੁੰਦੇ ਸਨ ਹਾਂ ਹੁੰਦੇ ਸਨ ਜੀ ਉੱਥੇ ਨਾ ਮੇਲੇ ਦੀ ਇਹ ਨਿਸ਼ਾਨੀ ਸੀ ਕਿ 5 ਵਜੇ ਨੇ ਸਿੱਖਾਂ ਨੇ ਆਪਸ ਵਿੱਚ ਲੜ ਪੈਣਾ ਜੀ 5 ਵਜੇ ਸਿੱਖਾਂ ਨੇ ਆਪਸ ਵਿੱਚ ਲੜ ਪੈਣਾ ਲੜ ਪੈਣਾ
ਲੜਦੇ ਲੜਦੇ ਬਾਹਰ ਖੁੱਲ੍ਹਾ ਥਾਂ ਸੀ ਬਾਗ ਵਾਲਾ। ਅੱਛਾ, ਬਾਗ ਦੇ ਲਾਗੇ ਉੱਥੇ ਜਾ ਕੇ ਲੜਦੇ ਆਪਣੇ ਪਿੰਡਾਂ ਭੱਜ ਭੁੱਜ ਜਾਣਾ। ਅੱਛਾ, ਵਾਪਸ ਆਪਣੇ ਪਿੰਡਾਂ ਚਲਾ ਜਾਣਾ। ਚਲੇ ਚਲੇ ਜਾਣਾ। ਅੱਛਾ, ਤੁਹਾਡੇ ਇਹਨਾਂ ਪਿੰਡਾਂ ਲੜਾਈ ਜ਼ਰੂਰ ਹੋਣੀ? ਹਾਂ, ਮੇਲੇ 'ਤੇ ਲੜਾਈ ਜ਼ਰੂਰ ਹੁੰਦੀ ਸੀ, ਲੜਾਈ ਲਾਜ਼ਮੀ ਸੀ। ਤੁਹਾਡੇ ਪਿੰਡਾਂ ਦੇ ਨੇੜੇ ਨੇੜੇ ਜਿਹੜੇ ਪਿੰਡ ਸਨ, ਹਾਂਜੀ, ਇਹ ਜਿਹੜੇ ਤੁਸੀਂ ਪਿੰਡ ਦੱਸੇ ਨੇ, ਜੀ ਜੀ, ਇਹ ਮੁਸਲਿਮ ਆਬਾਦੀ ਜ਼ਿਆਦਾ ਸੀ ਜਾਂ ਸਿੱਖਾਂ ਦੀ ਜ਼ਿਆਦਾ? ਨਹੀਂ, ਸਿੱਖਾਂ ਦੀ ਆਬਾਦੀ ਜ਼ਿਆਦਾ, ਮੁਸਲਮਾਨਾਂ ਆਬਾਦੀ ਘੱਟ ਘੱਟ ਸੀ। ਇੱਕ ਪਿੰਡ ਸੀ ਉੱਥੇ ਮੁਸਲਮਾਨਾਂ ਦਾ ਆਬਾਦੀ ਸਾਰਿਆਂ ਜ਼ਿਆਦਾ ਸੀ, ਗੁੱਜਰਪੁਰਾ। ਕੀ ਨਾਂ ਸੀ ਉਹਦਾ? ਗੁੱਜਰਪੁਰਾ। ਗੁੱਜਰਪੁਰਾ ਉੱਥੇ ਇੱਕ ਮੁਸਲਮਾਨ ਜ਼ਿਆਦਾ ਸੀ। ਅੱਛਾ, ਅਤੇ ਬਾਕੀ ਜਿੰਨੇ ਪਿੰਡ ਸੀ ਨਾ ਉੱਥੇ ਤਕਰੀਬਨ ਹਿੰਦੂਆਂ ਦੀ ਵੀ ਨਹੀਂ, ਸਿੱਖਾਂ ਦੀ ਆਬਾਦੀ ਜ਼ਿਆਦਾ ਸੀ, ਗੁੱਜਰਪੁਰੇ ਦੇ ਵਿਚਾਰੇ। ਤੁਸੀਂ ਕਦੇ ਅੰਮ੍ਰਿਤਸਰ ਗਏ ਸੀ ਸ਼ਹਿਰ 'ਚ? ਕਈ ਦਫ਼ਾ ਗਿਆ ਸੀ। ਅੱਛਾ, ਕੋਈ ਖਾਸ ਜਗ੍ਹਾ ਦੱਸੋ, ਕੋਈ ਖਾਸ ਚੀਜ਼ ਦੱਸੋ ਅੰਮ੍ਰਿਤਸਰ ਦੀ ਮਸ਼ਹੂਰ? ਦਾ ਹਾਲ ਬਾਜ਼ਾਰ ਬੜਾ ਮਸ਼ਹੂਰ ਆ। ਉਹ ਕਿਉਂ ਮਸ਼ਹੂਰ ਸੀ? ਬਸ ਇੱਕ ਬੜਾ ਰੌਣਕ ਬਾਜ਼ਾਰ ਸੀ, ਉਹਦਾ ਇੱਕ ਮਸਜਿਦ ਸੀ, ਮਸਜਿਦ ਖੈਰਦੀਨ। ਅੱਛਾ, ਅਜੇ ਵੀ ਆਬਾਦ ਹੈ? ਅਜੇ ਵੀ ਆਬਾਦ ਹੈ। ਉਹਦੇ ਸਾਹਮਣੇ ਸੀ ਕੁਤਵਾਲੀ, ਉਹਦੇ ਲਾਗੇ ਹੈਗੀ ਮਸਜਿਦ ਖੈਰਦੀਨ ਮਸਜਿਦ, ਉਹਦਾ ਨਾਂ ਸੀ ਮਸਜਿਦ, ਇੱਕ ਹੋਰ ਮਸਜਿਦ ਹੈ, ਉਹ ਵੀ ਆਬਾਦ ਹੈ, ਉਹ ਵੀ ਹੁਣ ਆਬਾਦ ਹੈ, ਹੁਣ ਵੀ ਆਬਾਦ। ਉਹ ਮੈਨੂੰ ਨਾਂ ਨਹੀਂ ਦੇਣ ਜਾ ਰਿਹਾ, ਦੇਣ ਉਹਦਾ ਮੈਨੂੰ ਨਾਂ ਯਾਦ ਸੀ। ਅੱਛਾ, ਮਸਜਿਦ ਮਿਸਾ। ਅਤੇ ਉੱਥੇ ਤੁਹਾਡੇ ਕੋਲ ਅਜ਼ੀਜ਼ ਸਨ ਅੰਮ੍ਰਿਤਸਰ? ਅੰਮ੍ਰਿਤਸਰ ਸਾਡੇ ਅਜ਼ੀਜ਼ ਤਾਂ ਕੋਈ, ਆਪਣੇ ਕੰਮ ਵਾਸਤੇ ਆਉਂਦੇ ਅਤੇ ਸਾਡੇ ਵਾਸਤੇ ਸਾਡੇ ਪਿੰਡ ਦੇ ਬੰਦੇ ਅੰਮ੍ਰਿਤਸਰ ਰਹਿੰਦੇ ਸੀ। ਅੱਛਾ ਅੱਛਾ, ਉਹਦਾ ਨਾਂ ਸੀ ਕੂਚਾ ਕਾਈਆਂ। ਕੂਚਾ ਕਾਈਆਂ? ਕਾਈਆਂ, ਅੱਛਾ। ਉੱਥੇ ਰਹਿੰਦੇ ਸੀ, ਅੱਜ ਆਹ ਗਾਣੇ ਨੇ ਕਹਿੰਦੇ ਨਯਰਾ ਨੂਰ, ਜੀ ਜੀ, ਇਹਦੀ ਦਾਦੀ ਸੀ ਬੇਬੇ ਜੀ ਫਾਤਮਾ। ਅੱਛਾ ਅੱਛਾ, ਨਯਰਾ ਨੂਰ ਦੀ ਦਾਦੀ ਬੇਬੇ ਜੀ ਫਾਤਮਾ। ਅੱਛਾ, ਉਹ ਰਹਿੰਦੀ ਸੀ ਉੱਥੇ। ਅੱਛਾ ਅੱਛਾ, ਇਹ ਨੂਰ ਅਤੇ ਅਬਦੁਲ ਕਾਦਰ ਦੋ ਭਰਾ ਸੀ, ਇਹ ਨੂਰ ਦੀ ਲੜਕੀ ਆ। ਅੱਛਾ ਅੱਛਾ, ਇਹ ਨੂਰ ਜਿਹੜੀ ਆ। ਅੱਛਾ ਅੱਛਾ, ਇਹਨਾਂ ਦਾ ਪਿਓ ਸੀ ਬਾਬਾ ਇਜਦਾ। ਅੱਛਾ ਅੱਛਾ, ਅਤੇ ਇਹਨਾਂ ਦਾ ਕਾਰੋਬਾਰ ਸੀ ਦਾਦਾ ਕਲਕੱਤੇ ਗੁਹਾਟੀ ਆਸਾਮ ਵਾਲੇ। ਕਲਕੱਤੇ? ਕਲਕੱਤੇ ਦੇ ਗੁਹਾਟੀ ਵਾਲੇ ਆਸਾਮ 'ਚ। ਅੱਛਾ, ਇਹ ਉੱਥੋਂ ਦੇ ਠੇਕੇਦਾਰ ਸੀ, ਸੜਕਾਂ ਮਕਾਨਾਂ ਬਿਲਡਿੰਗਾਂ। ਬੜਾ ਬੜਾ ਅਮੀਰ ਮਾਰੂਫ ਖਾਨਦਾਨ? ਬੜਾ ਅਮੀਰ ਆਦਮੀ ਸੀ, ਮਾਰੂਫ ਖਾਨਦਾਨ, ਬੜਾ ਮਾਰੂਫ ਖਾਨਦਾਨ। ਅੱਛਾ, ਅੰਮ੍ਰਿਤਸਰ ਫਿਰ ਤੁਸੀਂ ਜਾਂਦੇ ਸੋ? ਜੀ, ਅੰਮ੍ਰਿਤਸਰ ਬੜਾ ਮਸ਼ਹੂਰ ਸ਼ਹਿਰ ਹੈ, ਖਾਣ ਪੀਣ ਦਾ ਵੀ ਉੱਥੇ ਬੜੇ ਲੋਕ ਸ਼ੌਕੀਨ ਸਨ। ਗੋਲਡਨ ਟੈਂਪਲ ਵੀ ਉੱਥੇ ਹੈ, ਗੁਰਦੁਆਰਾ ਜਿਹੜਾ ਸਿੱਖਾਂ ਦਾ ਗੁਰਦੁਆਰਾ ਹੋਇਆ ਸੀ। ਅੱਛਾ ਅੱਛਾ ਅੱਛਾ, ਅਤੇ ਇਹ ਤੁਸੀਂ ਜਦੋਂ ਆਪਣੇ ਪਿੰਡ 'ਚ ਰਹਿੰਦੇ ਸੋ, ਉੱਥੇ ਮੁਸਲਮਾਨ ਹਿੰਦੂ ਸਿੱਖ ਆਪਸ 'ਚ ਰਲ ਮਿਲ ਕੇ ਰਹਿੰਦੇ ਸਨ? ਹਾਂ, ਤਕਰੀਬਨ ਰਲ ਕੇ, ਕੋਈ ਕੋਈ ਝਗੜਾ ਨਹੀਂ ਹੁੰਦਾ, ਕੋਈ ਮਜ਼ਹਬੀ ਝਗੜਾ ਕਦੀ, ਕੋਈ ਕਿਸੇ ਦਾ ਕਦੀ ਵੀ ਕੋਈ ਨਾ ਹੋਇਆ? ਅੱਛਾ, ਇਹ ਸਨ 47? ਨਹੀਂ ਨਹੀਂ, ਉਹ ਬਾਅਦ 'ਚ ਪੁੱਛਣੇ ਤੁਹਾਨੂੰ। ਜਿਹੜਾ ਆਪਸ 'ਚ ਵਿਆਹਾਂ ਸ਼ਾਦੀਆਂ 'ਤੇ ਵੀ ਜਾਂਦੇ ਸਨ? ਨਹੀਂ, ਵਿਆਹ ਸ਼ਾਦੀਆਂ 'ਤੇ ਨਹੀਂ ਜਾਈਦਾ ਸੀ, ਉਹਨਾਂ ਨੇ ਅਲੱਗ ਖਾਣਾ ਪੀਣਾ, ਸਾਡਾ ਅਲੱਗ ਖਾਣਾ ਪੀਣਾ, ਅਲੱਗ ਖਾਣਾ ਪੀਣਾ। ਅੱਛਾ ਅੱਛਾ, ਉਂਝ ਰਹਿੰਦੇ ਸਲੂਕ ਨਾਲ ਭੈਣਾਂ ਭਰਾਵਾਂ ਨਾਲ ਉੱਥੇ ਇਕੱਠੇ ਹੀ ਸਾਂ? ਜਦ ਨਾ ਵਿਆਹਾਂ ਸ਼ਾਦੀਆਂ ਦੇ ਜੀ, ਅਤੇ ਇਹ ਨਹੀਂ ਜਾਂਦੇ ਇੱਕ ਦੂ ਅਲਬਤਾ ਹੋਵੇ ਨਾ ਫੌਤ ਗਈ ਜੀ, ਅਤੇ ਉਹ ਸਿੱਖ ਵੀ ਰਸਮ ਸਾਡੀ ਆ ਕੇ ਉੱਥੇ ਤਾਜ਼ੀਅਤ ਕਰ ਜਾਂਦੀ, ਅਸੀਂ ਮੁਸਲਮਾਨ ਮੁਸਲਮਾਨ ਵੀ ਤਾਜ਼ੀਅਤ ਕਰਦੇ ਸਾਂ। ਅੱਛਾ ਅੱਛਾ, ਅਤੇ ਇਹ ਜਿਹੜਾ ਤੁਸੀਂ ਉਹ ਉੱਥੇ ਰਹਿੰਦੇ ਆ, ਤੁਹਾਡਾ ਆਪਸ ਕੋਈ ਕਿਸੇ ਕਿਸਮ ਦਾ ਕੋਈ ਮਜ਼ਹਬੀ ਜਾਂ ਉਂਝ ਰੌਲਾ ਗੌਲਾ ਨਹੀਂ? ਬਿਲਕੁਲ। ਤੁਹਾਡੇ ਸ਼ਹਿਰ ਦੇ ਵਿੱਚ ਕੋਈ ਜਾਂ ਇਰਦ ਗਿਰਦ ਕੋਈ ਬਦਮਾਸ਼, ਕੋਈ ਡੰਗਰ ਦਾ ਚੋਰ, ਕੋਈ ਮਸ਼ਹੂਰ ਆਦਮੀ ਇਹੋ ਜਿਹਾ? ਸਾਡੇ ਪਿੰਡ 'ਚ ਉੱਥੇ ਸੀਗੇ ਜਾਗਰ ਲੱਲੀ। ਜਾਗਰ ਲੱਲੀ, ਉਹ ਮਸ਼ਹੂਰ ਉਹਦਾ ਬਦਮਾਸ਼ ਸੀ। ਅੱਛਾ, ਬਦਮਾਸ਼ ਸੀ ਉਹ? ਬਦਮਾਸ਼ ਤੁਹਾਡੇ ਪਿੰਡ ਦਾ ਸੀ? ਜਾਗਰ ਲੱਲੀ ਸਿੱਖ ਸਿੱਖ ਜੱਟ ਸੀ? ਸਿੱਖ ਜੱਟ। ਅੱਛਾ ਅੱਛਾ, ਠੀਕ। ਭਲਵਾਨ ਸੀ ਇੱਥੇ ਦਾ, ਅਜੀਤ ਭਲਵਾਨ। ਮੈਂ ਪੁੱਛਣ ਲੱਗਾ ਤੁਹਾਨੂੰ, ਅੱਛਾ, ਉੱਥੇ ਭਲਵਾਨ ਜਾਂ ਕੌਡੀ ਖੇਡਣ ਵਾਲੇ ਬੰਦੇ ਵੀ ਆ ਸਨ? ਹਾਂ, ਅਜੀਤ ਭਲਵਾਨ ਸੀ ਨਾਂ ਉਹਦਾ ਜੀ। ਅਜੀਤ ਵੀ ਸਿੱਖ ਸੀ? ਅਜੀਤ ਸਿੱਖ ਸੀ, ਉਹਦਾ ਜਿਹੜਾ ਸੀ ਨਾ ਨਾਲ ਦਾ ਸਾਥੀ ਉਹ ਸੀ ਰਹੀਮ ਮੁਲਤਾਨੀਆ। ਰਹੀਮ ਮੁਲਤਾਨੀਆ ਮਸ਼ਹੂਰ ਆਦਮੀ ਹੈ ਭਲਵਾਨਾਂ ਚੋਂ। ਇਹਦਾ ਮਤਲਬ ਤੁਹਾਡੇ ਪਿੰਡ ਖਾੜਾ ਖੂੜਾ ਵੀ ਆਇਆ ਸੀ? ਹਾਂ, ਉਹਨੇ ਆਪਣੇ ਉਹਨੂੰ ਆਉਂਦੇ ਰੇ ਅਜੀਤ ਭਲਵਾਨ ਦੀ ਬੈਠਕ। ਅੱਛਾ ਅੱਛਾ, ਉਹ ਬੈਠਕ ਕਰਦੀ ਸੀ, ਬੜੀ ਲੰਮੀ ਸਾਲੀ, ਆਧਾ ਫਰਾਂਗ ਲੰਮੀ ਹੋਣੀ ਆ। ਅੱਛਾ, ਉੱਥੇ ਵਿੱਚ ਉਹਦੇ ਜਾਣ ਬੰਦੇ ਵਿੱਚ ਖਾੜਾ ਖੋਦਿਆ ਹੁੰਦਾ ਸੀ। ਅੱਛਾ, ਵਿੱਚ ਔਰ ਪੱਕੀ ਜਿਹੀ ਬਿਲਡਿੰਗ ਬਣਾਈ, ਬੈਠਕ ਸੀ ਉੱਪਰਲੇ ਛੱਤ ਕਹਿ ਰਿਹਾ ਬਾਜ਼ਾਰ ਜੀ, ਪਰਲੇ ਮੈਨੂੰ ਘਰ ਵੀ ਸੀ ਉੱਥੋਂ, ਉੱਧਰ ਲੰਘ ਜਾਂਦੇ ਸੀ ਉਹ। ਅੱਛਾ ਅੱਛਾ, ਬੈਠਕ ਨਾ ਤਾਂ ਬੈਠਕ ਨਹੀਂ, ਬੜੀ ਵੱਡੀ ਜਗ੍ਹਾ ਸੀ। ਇਹਦਾ ਮਤਲਬ ਫਿਰ ਤੁਹਾਡੇ ਪਿੰਡ ਕੁਸ਼ਤੀਆਂ ਕਬੱਡੀ ਵਗੈਰਾ ਹੁੰਦੀ ਰਹਿੰਦੀ ਹੋਣੀ? ਹੁੰਦੀ ਰਹਿੰਦੀ ਹੋਣੀ। ਕੋਈ ਕਬੱਡੀ ਦਾ ਖਿਲਾੜੀ ਵੀ ਮਸ਼ਹੂਰ ਹੈ ਜੀ? ਕਿੰਨੇ ਕਬੱਡੀ ਖਿਲਾੜੀ ਮਸ਼ਹੂਰ? ਅੱਛਾ, ਕੋਈ ਤੁਹਾਡੇ ਉੱਥੇ ਵਿਆਹਾਂ ਸ਼ਾਦੀਆਂ 'ਤੇ ਗਾਉਣ ਵਾਲਾ ਕੋਈ ਮਸ਼ਹੂਰ? ਵਿਆਹਾਂ ਸ਼ਾਦੀਆਂ 'ਤੇ ਨਹੀਂ ਗਵਾਉਣ ਵਾਲਾ, ਜੇ ਅਸੀਂ ਨਾ ਬਸ ਆ ਲੈਣ ਸੰਤੂ ਖਾਂ ਕਵਾਲ ਜਿਹੜਾ, ਹਾਂ, ਇਹ ਸਾਡੇ ਪਿੰਡ ਦਾ। ਇਹ ਤੁਹਾਡੇ ਪਿੰਡ ਦਾ? ਪਿੰਡ ਦਾ। ਅੱਛਾ, ਇਹਦਾ ਭਰਾ ਸੀ ਵਿਸਾਖੀ, ਹਾਂ, ਉੱਥੇ ਇਹਨਾਂ ਉਹਨਾਂ ਦੇ ਸੰਤੀ। ਅੱਛਾ, ਸੰਤੀ ਅਤੇ ਵਿਸਾਖੀ ਦੋ ਭਰਾ ਸੀ। ਅੱਛਾ ਅੱਛਾ, ਇਹ ਤੁਹਾਡੇ ਪਿੰਡ ਦੇ ਨੇ? ਇਹਦਾ ਵਿਸਾਖੀ ਦਾ ਭਰਾ ਜਿਹੜਾ ਭਤੀਜਾ, ਉਹ ਮੁੰਡਾ ਵਿਸਾਖੀ ਦਾ ਮੁੰਡਾ ਬੂਟਾ। ਅੱਛਾ, ਉਹ ਮੇਰੇ ਨਾਲ ਪੜ੍ਹਦਾ ਹੁੰਦਾ ਸੀ। ਤੁਹਾਡੇ ਨਾਲ ਪੜ੍ਹਦਾ ਸੀ? ਮੇਰੇ ਨਾਲ ਸਕੂਲੇ। ਹੁਣ ਫਿਰ ਉਹ ਮੁਸਲਮਾਨ ਸਨ ਉਹ?
ਬਰਾਸੀ ਮੁਸਲਮਾਨ ਹੁੰਦੇ ਪਾਕਿਸਤਾਨ ਬਣਿਆ ਤੇ ਫਿਰ ਕਿੱਥੇ ਆ ਗਏ ਹੋ? ਇਹ ਜੇ ਸੰਤੀ ਤੇ ਪਹਿਲੇ ਲਾਹੌਰ ਦਾ ਸ਼ਾਹ ਦੀ ਘੜੀ। ਅੱਛਾ, ਪਾਕਿਸਤਾਨ ਬਣਨ ਤੋਂ ਪਹਿਲਾਂ ਹੀ ਲਾਹੌਰ ਸ਼ਾਹ ਦੀ ਘੜੀ ਸੀ? ਪਹਿਲੇ ਲਾਹੌਰ ਨਾ ਉਹ ਜਾਂਦਾ ਤਾਂ ਕਦੇ ਕਦੇ ਪਿੰਡ ਆਪਣੇ ਰਹਿੰਦਾ ਲਾਹੌਰ ਸੀ, ਰਿਹਾਇਸ਼ ਦੇ ਲਾਹੌਰ ਸੀ, ਲਾਹੌਰ ਸੀ। ਅੱਛਾ ਇਹ ਦੱਸੋ, ਜਦੋਂ ਇਹ ਸਿਲਸਿਲਾ ਸਾਰਾ ਚੱਲ ਰਿਹਾ ਸੀ, ਇਕੱਠੇ ਰਹਿ ਰਹੇ ਸਾਂ, ਹਾਂਜੀ, ਅਤੇ ਫਿਰ ਉਹ ਜਿਹੜਾ 47 ਵਾਲੀ ਸਿਲਸਿਲਾ ਚੱਲਿਆ, ਤੁਹਾਨੂੰ ਪਤਾ ਲੱਗਾ ਕਿ ਅਸੀਂ ਹੁਣ ਇੱਥੇ ਨਹੀਂ ਰਹਿਣਾ, ਉਹ ਕਿਸ ਤਰ੍ਹਾਂ ਸ਼ੁਰੂ ਹੋਇਆ? ਜੀ ਇਹ ਕੁਦਰਤੀ ਗੱਲ ਆ ਕਿ ਸਾਨੂੰ ਉਸ ਖਸਰੇ ਦੀ ਬੂ ਮਹਿਸੂਸ ਹੋਣ ਲੱਗ ਪਈ। ਅੱਛਾ, ਉਹਨਾਂ ਦੇ ਤੇਵਰ ਕੋ ਬਦਲੇ ਸੀ, ਮਕਾਮੀ ਪਿੰਡ ਦੇ ਲੋਕਾਂ ਦੇ? ਲੋਕਾਂ ਦੇ। ਅੱਛਾ, ਕਿਸ ਤਰ੍ਹਾਂ ਬਦਲੇ, ਕੀ ਇਹ ਮਹਿਸੂਸ ਹੋਇਆ? ਤਾਂ ਮਾਲੂਮ ਹੁੰਦਾ ਸੀ ਕਿ ਨਜ਼ਰ ਘੂਰ ਕੇ ਵੇਖਦੇ ਸੀ ਉਦੋਂ। ਅੱਛਾ, ਹਾਂਜੀ, ਪਹਿਲੀ ਪਹਿਲੀ ਗੱਲ ਨਹੀਂ ਸੀ ਰਹਿ ਗਈ, ਪਹਿਲੇ ਵਾਲਾ ਉਹਨਾਂ ਦਾ ਵੇਖਣ ਚਾਕਣ ਨਹੀਂ ਸੀ ਰਿਹਾ। ਅੱਛਾ, ਅਤੇ ਇੱਕ ਦਿਨ ਅਚਾਨਕ ਮੇਰੇ ਖਿਆਲ ਸਰ ਗਾਲਬਨ 19 ਅਗਸਤ ਸੀ ਜੀ, ਗਾਲਬਨ ਉਸ 19 ਅਗਸਤ ਸੀ। ਅੱਛਾ, ਪਾਕਿਸਤਾਨ ਬਣਨ ਤੋਂ 5 ਦਿਨ ਬਾਅਦ, ਪਾਕਿਸਤਾਨ ਬਣਨ ਤੋਂ 5 ਦਿਨ ਬਾਅਦ, 14 ਅਗਸਤ ਤੋਂ ਬਾਅਦ ਉਹਨਾਂ ਮੁਸਲਮਾਨਾਂ 'ਤੇ ਹਮਲਾ ਕਰ ਦਿੱਤਾ ਤੁਹਾਡੇ ਪਿੰਡ 'ਚ ਹੀ? ਪਿੰਡ 'ਚ ਕਿਸ ਤਰ੍ਹਾਂ ਹਮਲਾ ਕਰ ਦਿੱਤਾ? ਸਾਰੇ ਮੁਸਲਿਮ ਸਿੱਖਾਂ ਉਹ ਤਲਵਾਰਾਂ ਸੀ ਲੋਕਾਂ ਦੇ ਘਰਾਂ 'ਚ, ਘਰਾਂ 'ਚ ਕਰ ਦਿੱਤਾ ਹਮਲਾ। ਅੱਛਾ ਅੱਛਾ, ਅਤੇ ਬੇਸ਼ੁਮਾਰ ਮੁਸਲਮਾਨ ਸ਼ਹੀਦ ਹੋਏ? ਨਹੀਂ, ਇਹ ਗੱਲ ਦੱਸੋ, ਲੋਕ ਆਪਣੇ ਘਰਾਂ 'ਚ ਨੇ ਅਤੇ ਉਹ ਜੱਥੇ ਦੀ ਸੂਰਜ ਲੋਕਾਂ ਦੇ ਘਰ ਹਮਲਾਵਰ ਹੋ ਗਏ, ਹਮਲਾਵਰ ਹੋ ਗਏ, ਅਤੇ ਬੰਦੇ ਮਾਰਨੇ ਸ਼ੁਰੂ ਕਰਤੇ ਉਹਨਾਂ ਨੇ, ਤੁਸੀਂ ਵੇਖੇ ਨੇ ਬੰਦੇ ਮਾਰੇ? ਹਾਂਜੀ, ਸਾਰੇ ਵਾਲਦ ਸਾਹਿਬ ਸ਼ਹੀਦ ਹੋ ਗਏ। ਓਹ, ਅੱਛਾ, ਇੱਕ ਮਿੰਟ ਇੱਕ ਮਿੰਟ, ਤੁਹਾਡੇ ਘਰ 'ਤੇ ਜਦੋਂ ਹਮਲਾ ਹੋਇਆ, ਤੁਹਾਡੇ ਵਾਲਦ ਸਾਹਿਬ ਘਰ ਸਨ? ਵਾਲਦ ਸਾਹਿਬ ਸਾਂਝੇ ਕਰੇ ਸਨ, ਉਹ ਸ਼ਹੀਦ ਹੋ ਗਿਆ ਸਾਡਾ? ਨਹੀਂ, ਤੁਹਾਡੇ ਵਾਲਦ ਸਾਹਿਬ ਘਰ ਸਨ ਜੀ, ਜੀ, ਤੁਸੀਂ ਵੀ ਘਰ ਸੋ? ਮੈਂ ਵੀ ਘਰ। ਤੁਹਾਡੇ ਭਾਈ ਵੀ ਘਰ ਸਨ ਜੀ, ਅਤੇ ਕਿਸ ਤਰ੍ਹਾਂ ਹਮਲਾ ਹੋਇਆ ਤੁਹਾਡੇ ਘਰ? ਆ ਗਏ, ਹਮਲਾ ਕਰਦਾ ਬੂਹਾ ਤੋੜ ਗਿਆ, ਅੰਦਰ ਦਾਖਲ ਹੋ ਗਏ? ਦਾਖਲ ਹੋ ਗਿਆ, ਅੰਦਰ ਦਾਖਲ ਹੋ ਕੇ ਅਤੇ ਤੁਹਾਡੇ ਵਾਲਦ ਸਾਹਿਬ ਨੂੰ ਸ਼ਹੀਦ ਕਰ ਦਿੱਤਾ? ਸਾਡੇ ਦਾਦਾ ਜੀ ਸ਼ਹੀਦ ਕਰ ਦਿੱਤੇ। ਓਹੋ, ਸਾਡੇ ਤਾਏ ਅਬਦੁਲ ਰਹਿਮਾਨ ਸ਼ਹੀਦ ਕਰ ਦਿੱਤਾ ਉੱਥੇ ਹੀ? ਉੱਥੇ ਹੀ ਸਾਡੇ ਚਾਚਾ ਸੀ ਯੂਸਫ, ਆਪਣਾ ਸੀ ਭਾ ਮੁਹੰਮਦੀਨ, ਅਸਮਾਇਲ ਬੂਟਾ, ਤਾਇਆ ਅਬਦੁੱਲਾ, ਅਬਦੁਲ ਅਮੀਰ, ਇੱਕ ਘਰ ਸਨ ਸਾਰੇ? ਸਰ ਲੱਗ ਲਿਆ ਘਰ ਸੀ ਲਾਲਾ ਬੰਗ। ਨਹੀਂ, ਤੁਸੀਂ ਗੱਲ ਅਜੇ ਤਾਂ ਤੁਹਾਡੇ ਘਰ ਦੀ ਪੁੱਛਣੇ ਆ ਨਾ ਜੀ, ਤੁਹਾਡੇ ਘਰ 'ਚ ਹਮਲਾਵਰ ਹੋ ਗਏ ਅਤੇ ਤੁਹਾਡੇ ਸਾਰੇ ਦੋ ਬੰਦੇ ਸ਼ਹੀਦ, ਅੱਬਾ ਜੀ ਅਤੇ ਤੁਹਾਡੇ ਦਾਦਾ ਜੀ ਅਤੇ ਵਾਲਸ, ਇੱਥੇ ਤੁਸੀਂ ਫਿਰ ਕਿੱਥੇ ਗਏ? ਅਸੀਂ ਨਾ ਪਰੇ ਉੱਤੋਂ ਤਬ ਕੁਛ ਛੱਤਾਂ ਥਾਣੀ। ਅੱਛਾ, ਉੱਥੇ ਇੱਕ ਸਿੱਖ ਸੀ, ਇਹਦਾ ਨਾਂ ਸੀ ਕੇਰੂ ਕੇਰ ਸਿੰਘ। ਅੱਛਾ, ਉਹਦੇ ਮਕਾਨ ਜਾ ਛੁੱਪ, ਉਹਦੇ ਮਕਾਨ 'ਚ ਤੁਸੀਂ ਔਰਤਾਂ ਵੀ ਚਲੀਆਂ ਗਈਆਂ? ਤੁਸੀਂ ਵੀ ਚੱਲੀ? ਨਹੀਂ, ਅਸੀਂ ਦੋਵੇਂ ਭਰਾ ਔਰਤਾਂ ਤੱਕ, ਔਰਤਾਂ ਉੱਥੇ ਰਹੀਆਂ, ਔਰਤਾਂ ਪਿੱਛੋਂ ਟੱਪ ਕੇ ਨਾ ਕੋਠਾ ਉੱਪਰ ਦੀ, ਅਤੇ ਪਿੱਛੋਂ ਸੀ ਉਹਨਾਂ ਦੇ ਤਾਈ ਨਾਮੋ ਜੀ, ਤਾਈ ਨਾਮੋ ਹਰਨਾਮ ਕੌਰ, ਹਰਨਾਮ ਕੌਰ, ਉਹਦੇ ਕੋਲ ਚਲੀਆਂ ਗਈਆਂ, ਉਹਦੇ ਘਰ ਚਲੀਆਂ ਗਈਆਂ। ਸਾਰੀਆਂ ਸਾਰੀ ਛੱਤ ਬੈਕ ਸਾਈਡ ਉਹ ਰਹਿੰਦੇ ਸੀ ਨਾ, ਉਹਨਾਂ ਦੇ ਮਕਾਨ ਤੁਸੀਂ ਚਲੇ ਗਏ। ਇੱਕ ਸਿੱਖ ਦੇ ਘਰ ਕੀ ਨਾਂ ਦੱਸਿਆ ਉਹਦਾ? ਕੇਰੂ, ਕੇਰੂ। ਉੱਥੇ ਫਿਰ ਤੁਸੀਂ ਕਿੰਨੀ ਦੇਰ ਠਹਿਰੇ? ਉੱਥੇ ਅਸੀਂ ਰਹੇ ਸ਼ਾਮ ਤੱਕ। ਸ਼ਾਮ ਤੱਕ? ਸ਼ਾਮ ਨੂੰ ਸਾਨੂੰ ਨਾ ਉਹਦਾ ਇੱਕ ਸਿੱਖ ਸੀ, ਉਹਦਾ ਨਾਮ, ਉਹਦਾ ਮੁੰਡਾ, ਉਹਦਾ ਨਾਂ ਸ਼ਾਇਦ ਸੀ ਬਿਸ਼ਨ ਸਿੰਘ, ਮੇਰੇ ਖਿਆਲ ਬਿਸ਼ਨਾ ਜੀ, ਉਹ ਸਾਡੇ ਕਮਾਦ ਵਿੱਚ ਜਾ ਕੇ ਲਗਾ ਦਿੱਤਾ ਉਹਨੇ। ਤੁਹਾਨੂੰ ਕਮਾਦ 'ਚ ਲਗਾ ਦਿੱਤਾ ਜਾ ਕੇ ਪਿੰਡੋਂ ਬਾਹਰ? ਪਿੰਡੋਂ ਬਾਹਰ। ਕਿੰਨੇ ਜੀ ਸੋ ਤੁਸੀਂ? ਦੋ ਭਰਾਵਾਂ ਨੇ ਸਾਨੂੰ, ਦੋਵਾਂ ਭਰਾਵਾਂ। ਅੱਛਾ, ਅਤੇ ਸੁਬਾਹ ਸਾਨੂੰ ਕੱਢ ਗਿਆ 7-8 ਵਜੇ ਉਹਨੇ, ਅਤੇ ਸਾਰੇ ਜੇ ਬੱਚੇ ਖੇਜੇ ਮੁਸਲਮਾਨ ਚਲੇ ਗਏ ਬੂਹ, ਮੁਸਲਮਾਨ ਚਲੇ ਗਏ, ਬੱਚੇ ਖੇਜੇ ਮੁਸਲਮਾਨ ਜਾ ਕੇ ਬੂਹ ਚਲੇ ਗਏ। ਬੂਹ ਪਿੰਡ ਸੀ? ਬੂਹ ਪਿੰਡ ਸੀ, ਉਹ ਪਿੰਡ ਬੂਹ ਜ਼ਿਲ੍ਹਾ ਲਾਹੌਰ ਵਿੱਚ ਸੀ ਉਦੋਂ। ਅੱਛਾ, ਅਤੇ ਉੱਥੇ ਜਾ ਕੇ ਅਸੀਂ ਇਹਨਾਂ ਪਨਾਹ ਲਈ। ਤੁਹਾਨੂੰ ਉੱਥੇ ਕਿਹਦੇ ਕੋਲ ਛੱਡ ਆਇਆ ਉਹ ਬੂ? ਆ ਕਿਤੇ ਕੋਲ ਵੀ ਨਹੀਂ, ਸਾਰੇ ਮੁਸਲਮਾਨ ਚਲੇ ਗਏ ਸੀ। ਅੱਛਾ, ਮੁਸਲਮਾਨਾਂ ਹੀ ਤੁਹਾਨੂੰ ਛੱਡ ਆਇਆ? ਤੁਹਾਡੇ ਤੁਹਾਡੀ ਵਾਲਦਾ ਭੈਣਾਂ ਉੱਥੇ ਨਹੀਂ? ਉਹ ਅੱਛਾ, ਹੁਣ ਇਹ ਗੱਲ ਦੱਸੋ, ਉੱਥੇ ਫਿਰ ਵਾਪਸ ਚੱਲਣੇ ਬੂ ਜਾਵਾਂਗੇ, ਇੱਕ ਤਾਂ ਤੁਹਾਡੇ ਘਰ 'ਤੇ ਹਮਲਾ ਹੋ ਗਿਆ ਜੀ, ਇੱਕ ਤੁਹਾਡੇ ਹੋਰ ਅਜ਼ੀਜ਼ਾਂ 'ਤੇ ਵੀ ਹਮਲਾ ਹੋ ਗਿਆ? ਤੁਹਾਡੇ ਪਿੰਡ 'ਤੇ ਹਮਲਾ ਹੋ ਗਿਆ ਮੁਸਲਮਾਨ, ਜਿੱਥੇ ਮੁਸਲਮਾਨਾਂ ਘਰ ਸੀ ਨਾ ਉੱਥੇ ਸਾਰੇ ਹਮਲਾ ਹੋਇਆ? ਜਿਹੜੇ ਤੁਹਾਡੇ ਅਜ਼ੀਜ਼ਾਂ ਹੋਰਾਂ 'ਤੇ ਹਮਲਾ ਹੋਇਆ ਉਹ ਕਿੰਨੇ ਸ਼ਹੀਦ ਹੋਏ ਬੰਦੇ? ਸਾਡੇ ਮੈਂ ਦੱਸਦਾ, ਤਾਇਆ ਅਬਦੁਲ ਰਹਿਮਾਨ ਜੀ, ਜੀ ਤਾਇਆ ਅਬਦੁਲ ਰਹਿਮਾਨ, ਮੁਹੰਮਦੀਨ। ਅੱਛਾ, ਅਤੇ ਉਹਦਾ ਭਰਾ ਸੀ, ਉਹਦਾ ਬੂਟਾ ਬੂਟਾ ਨਾਂ ਸੀ ਅਸਮਾਇਲ, ਉਹ ਸ਼ਹੀਦ ਹੋ ਗਿਆ। ਅੱਛਾ ਅੱਛਾ, ਤਾਇਆ ਅਬਦੁੱਲਾ। ਅੱਛਾ, ਤਾਇਆ ਅਬਦੁੱਲਾ ਦਾ ਮੁੰਡਾ ਅਮੀਦੋ, ਅਬਦੁੱਲ ਅਮੀਦ। ਅੱਛਾ ਅੱਛਾ, ਸੁਲੇਮਾਨੀ, ਸੁਲੇਮਾਨ, ਬੜੀ ਕਤਲੋ ਗਾਰਤ ਹੋਈ। ਇੱਕ ਮੁਸਤਕੀ ਮੋਚੀ। ਅੱਛਾ ਅੱਛਾ, ਇੱਕ ਮਿਸਤਰੀ ਇਮਾਮ, ਮਿਸਤਰੀ ਦੀ ਇਮਾਮ ਦੀਨ। ਅੱਛਾ, ਇੱਕ ਫਤਾ ਨਾਈ, ਇੱਕ ਅੱਲਾ ਰੱਖਾ ਮੇਹਰ ਦੀਨ ਸ਼ੇਖ ਸੀ। ਅੱਛਾ ਅੱਛਾ, ਸ਼ੇਖ ਖੁਦਾ ਬਖਸ਼। ਵਿੱਚ ਔਰਤਾਂ ਵੀ ਸ਼ਹੀਦ ਹੋਈਆਂ? ਨਹੀਂ, ਔਰਤਾਂ ਕੁਛ ਨਹੀਂ। ਅੱਛਾ, ਤੁਸੀਂ ਉੱਥੇ ਜਦੋਂ ਚਲੇ ਗਏ, ਜਿਹੜਾ ਪਿੰਡ ਤੁਸੀਂ ਦੱਸਦੇ, 100 ਦੇ ਕਰੀਬ ਮੁਸਲਮਾਨ ਲਗਭਗ ਮੇਰੇ ਕੋਲ। ਅੱਛਾ ਅੱਛਾ, 100 ਦੇ ਕਰੀਬ ਬੜੀ ਕਤਲੋ ਗਾਰਤ ਹੋਈ ਜਦੋਂ ਤੁਸੀਂ ਉਹ ਚਲੇ ਗਏ ਪਿੰਡ, ਜਿਹੜਾ ਬੂਹ ਹੈ ਜੀ, ਉੱਥੇ ਤੁਹਾਨੂੰ ਦੋਨੇ ਭਾਈਆਂ ਨੂੰ ਛੱਡ ਆਇਆ,
ਤੇ ਉੱਥੇ ਤੁਹਾਡਾ ਸਾਰੇ ਚਲ ਗਏ, ਮੈਂ ਵੀ ਮੇਰੇ ਵਾਲਦਾ ਵੀ ਸਾਡੀ ਉਹ ਵੀ ਚਲੇ ਗਏ ਸਾਰੇ, ਤੁਹਾਡੇ ਪਿੰਡ ਦੇ ਕਾਫੀ ਲੋਕ ਉੱਥੇ ਪਿੰਡ ਦੇ ਕਾਫੀ ਉੱਥੇ ਚਲੇ ਗਏ, ਬੂਹ ਚਲੇ ਗਏ ਉੱਥੇ। ਫਿਰ ਤੁਸੀਂ ਕੋਈ ਕੈਂਪ ਬਣਿਆ ਸੀ ਜਾਂ ਵੈਸੇ ਕੁਛ ਘਰਾਂ ਸਾਨੂੰ ਉਹਨਾਂ ਲੋਕਾਂ ਬਣਾ ਦਿੱਤੇ ਉੱਥੇ ਰਹਿ ਸੀ, ਉਹ ਮੁਸਲਮਾਨਾਂ ਦਾ ਪਿੰਡ ਸੀ ਜਾਂ ਹਿੰਦੂਆਂ ਸਿੱਖਾਂ ਦਾ? ਮੁਸਲਮਾਨਾਂ ਦਾ। ਉਹਨਾਂ ਤੁਹਾਨੂੰ ਪਨਾਹ ਦਿੱਤੀ ਉੱਥੇ ਰਹਿ ਸੀ, 11-12 ਦਿਨ ਰਹੇ ਉੱਥੇ। 11-12 ਦਿਨ ਤੁਸੀਂ ਉੱਥੇ ਰਹੇ, ਉਹ ਵੀ ਤੇ ਤੁਹਾਨੂੰ ਤੁਹਾਨੂੰ ਫਿਰ ਹਿੰਦੁਸਤਾਨ ਡਿਕਲੇਅਰ ਹੋ ਗਿਆ ਵੀ ਹਿੰਦੁਸਤਾਨ ਜਾ ਰਹਿਣਾ। ਤੁਹਾਨੂੰ ਇਹ ਖਬਰ ਹੁੰਦੀ ਰਹੀ ਕਿ ਤੁਹਾਡੇ ਪਿੰਡ 'ਚ ਕੀ ਹਾਲਤ ਹੈ? ਨਹੀਂ ਕੋਈ ਹਾਲਤ, ਕੋਈ ਖਬਰ ਨਹੀਂ ਹੋਈ ਪਿੱਛੋਂ ਰਾਤ ਦੇ ਕੰਮ ਦਿੱਤੇ ਹੋ ਗਿਆ। ਅੱਛਾ, ਉੱਥੇ ਤੁਸੀਂ 12-13 ਦਿਨ ਰਹਿਣ ਤੋਂ ਬਾਅਦ ਫਿਰ ਤੁਹਾਡਾ ਕੀ ਸਿਲਸਿਲਾ ਬਣਿਆ? 12 ਦਿਨ ਰਹੇ ਸੀ, ਫਿਰ ਉੱਥੋਂ ਸਾਨੂੰ ਨਾ ਮਿਲਟਰੀ ਲਿਆ ਕੇ ਨਿਕਾਲ ਕੇ ਨਾ ਇੱਕ ਬਹੁਤ ਸਾਰੇ ਪਿੰਡਾਂ ਦੇ ਬੰਦੇ ਇਕੱਠੇ ਕਰਕੇ। ਅੱਛਾ, ਉਹ ਜਿਹੜੇ ਹਰੀਕੇ ਸੜਕ ਦੇ ਲਾਹੌਰ ਸਿੱਧੀ ਹਰੀਕਿਆਂ ਤੋਂ ਜਿੱਥੇ ਰੋਡ 'ਤੇ ਹਾਲੀ ਹਰੀਕੇ ਤੋਂ ਸਿੱਧੀ ਸੜਕ ਲਾਹੌਰ ਆਉਂਦੀ ਆ, ਸਦਰ ਬਾਜ਼ਾਰ ਸੜਕ ਆਉਂਦੀ ਆ। ਅੱਛਾ ਜੀ, ਇਹ ਸੜਕ ਪਾ ਗਏ ਸਾਨੂੰ ਅਤੇ ਉਹਨਾਂ ਨੇ ਸਾਨੂੰ ਜਿਹੜੇ ਪੈਦਲ ਤੁਰਾ ਕੇ ਅਤੇ ਜਿੱਥੇ ਆਉਂਦਾ ਨਾ ਆਪਣਾ ਅਮਿਤ ਸ਼ਾਹ ਖਾਲੜਾ, ਉੱਥੋਂ ਪਾਕਿਸਤਾਨ ਦੇ ਪਹਿਲਾ ਪਿੰਡ ਪਾਕਿਸਤਾਨ ਦੇ ਸਾਡੇ ਆ ਰਿਹਾ। ਕਿੰਨਾ ਟਾਈਮ ਲੱਗਿਆ ਤੁਹਾਨੂੰ ਆਉਣ 'ਚ? ਮੇਰੇ ਸ਼ਾਮ ਪੈ ਗਈ ਤੁਰ ਕੇ ਆਉਂਦੇ, ਅਤੇ ਰਸਤੇ 'ਚ ਲੋਕ ਮਰੇ ਵੱਡੇ ਟੁੱਕੇ ਆਏ ਸਨ? ਨਹੀਂ, ਰਸਤੇ ਮਰਿਆ ਟੁੱਕਿਆ ਤਾਂ ਕੋਈ ਨਹੀਂ, ਨਾ ਫੌਜ ਦੀ ਹਿਫਾਜ਼ਤ ਸੀ। ਅੱਛਾ, ਮਿਲਟਰੀ ਦੀ ਬਲੋਚ ਮਿਲਟਰੀ ਨਾਲ ਸੀ। ਅੱਛਾ, ਉਹ ਲਾ ਕੇ ਕਿਸੇ ਨੇ ਆਉਣ ਨਹੀਂ ਦਿੰਦੇ, ਉਹਨਾਂ ਕੋਲ ਬੰਦੂਕਾਂ ਸੀ, ਉਹਨਾਂ ਕੋਲ ਮਸੀਹ ਮਸ਼ੀਨ। 11 ਦਿਨ ਤੁਸੀਂ ਉੱਥੇ ਰਹੇ? ਹਾਂਜੀ ਹਾਂਜੀ। ਅਤੇ 11 ਦਿਨ ਤੋਂ ਬਾਅਦ ਤੁਹਾਨੂੰ ਉਹ ਪੈਦਲ ਚਲਾ ਕੇ ਨਾ ਕਾਫਲਾ, ਥੋੜ੍ਹਾ ਫਾਸਲਾ ਹੋਣਾ, 20-22-23 ਮੀਲ ਦਾ ਫਾਸਲਾ ਹੋਣਾ। ਹਾਂ, ਇਸ ਤੋਂ ਸ਼ਾਇਦ ਘੱਟ ਹੋਏ, 18-20 ਮੀਲ ਹੋਣਾ ਮੇਰਾ। ਅਤੇ ਉਹ ਜਿਹੜਾ ਫਿਰ ਤੁਹਾਡਾ ਪਿੰਡ ਦੇ ਲੋਕ ਨੇ ਉਹ ਤਾਂ ਫਿਰ ਬਿਖਰ ਗਏ ਨਾ ਸਾਰੇ ਉਦੋਂ, ਤੁਹਾਡੇ ਤੁਸੀਂ ਸਾਰੇ ਬਿਖਰ ਗਏ। ਅਤੇ ਲਾਹੌਰ ਫਿਰ ਤੁਹਾਨੂੰ ਕਿੱਥੇ ਲਿਆਏ? ਅਸੀਂ ਲਾਹੌਰ ਆ ਗਏ ਨਾ, ਸਾਨੂੰ ਨਾ ਲਗਾ ਕੇ ਨਾ ਦਾਖਲ ਹੋਇਆ ਨਾ ਪਾਕਿਸਤਾਨ ਦਾ ਪਹਿਲਾ ਪਿੰਡ ਸੀ ਹਡਿਆਰਾ। ਹਡਿਆਲਾ ਹੈ ਜੀ, ਹਡਿਆਰਾ। ਅਤੇ ਉਹ ਤੋਂ ਫਿਰ ਉਹ ਬੱਸਾਂ ਬੁੱਸਾਂ ਸ਼ਹਿਰ ਦੀਆਂ ਜਿਹੜੀਆਂ ਫਿਰਦੀਆਂ ਓਮਨੀ ਬੱਸਾਂ ਜੀ ਜੀ, ਉਹ ਸਾਨੂੰ ਬਿਠਾ ਕੇ ਨਾ ਸ਼ਹਿਰ ਉੱਤੇ ਲਿਆ ਗਏ, ਮੇਰੇ ਖਿਆਲ ਜਿਹੜੇ ਛਾਉਣੀ ਦੇ ਕੈਂਪ ਜੀ ਉੱਥੇ ਵਾਰਦਾ। ਅੱਛਾ, ਤੁਸੀਂ ਜਦੋਂ ਉੱਥੋਂ ਘਰੋਂ ਪਿੰਡੋਂ ਨਿਕਲੇ ਸੋ ਜੀ, ਹਾਲਾਤ ਤਾਂ ਐਸੇ ਸਨ, ਹਮਲਾ ਇੱਕਦਮ ਹੋ ਗਿਆ ਜੀ ਜੀ, ਅਤੇ ਉਹ ਤੁਸੀਂ ਕੋਈ ਚੀਜ਼ ਘਰੋਂ ਉਠਾ ਨਹੀਂ ਸਕੇ? ਉੱਥੇ ਕੋਈ ਰਿਹਾ, ਸਭ ਕੁਝ ਲੁੱਟ ਕੇ ਲੈ ਗਏ, ਸਿੱਖ ਸਾਰੇ ਕੱਪੜੇ ਤੱਕ ਲੁੱਟ ਕੇ ਲੈ ਗਏ, ਕੁਛ ਨਹੀਂ ਰਿਹਾ ਉੱਥੇ, ਲਿਆਉਣਾ ਕਿਹਦੇ ਨਾਲ? ਓਹੋ, ਖਾਲੀ ਬਿਲਕੁਲ ਖਾਲੀ ਕੱਪੜੇ ਮੈਡਮ ਮਿਲੇ ਸਾਡੇ ਤੇ। ਇਹ ਲਾਹੌਰ ਆ ਕੇ ਫਿਰ ਤੁਸੀਂ ਉਹ ਜਿਹੜਾ ਵਾਲਟਨ ਕੈਂਪ ਮੇਰੇ ਹਾਲ ਉੱਥੇ ਰਹੇ? ਨਹੀਂ, ਵਾਲਟਨ ਨਹੀਂ ਪਿਆ ਸੀ, ਕੋਈ ਸਦਰ 'ਚ ਕੁਛ ਦਿਨ ਰਹੇ ਅਸੀਂ ਉੱਥੇ, ਅਸੀਂ ਘੁਮਿਆਰਪੁਰਾ ਮੁਹੱਲਾ ਜੋ ਅੱਜ ਕੱਲ੍ਹ ਗਾਜ਼ੀਆਬਾਦ ਆਉਂਦੇ ਜੀ ਜੀ ਜੀ, ਉੱਥੇ ਰਹੇ ਅਤੇ ਉੱਥੋਂ ਫਿਰ ਅਸੀਂ ਨਾ ਗੱਡੀ 'ਤੇ ਬੈਠ ਕੇ ਨਾ ਸਾਡੇ ਪਿੰਡ ਦੇ ਸੀ ਉਹ ਮਿਸਤਰੀ ਇਮਾਮਦੀਨ ਅਲਾਦੀਨ ਆਲਮਦੀਨ ਸ਼ੇਰ ਮੁਹੰਮਦ, ਅਸੀਂ ਤਾਂ ਬੰਦੇ ਨਾਲ ਵੱਡੇ ਹੋਇਆ। ਇਹ ਲਾਹੌਰ ਹੀ ਰਹਿੰਦੇ ਸਨ? ਨਹੀਂ ਨਹੀਂ, ਉੱਥੇ ਪਿੰਡੋਂ ਚੋਲਿਓ ਇਕੱਠੇ ਹੋਏ। ਅੱਛਾ, ਪਿੰਡੋਂ ਇਕੱਠੇ ਆਏ ਸੀ, ਇੱਥੋਂ ਅਸੀਂ ਵਿਚ ਆ ਗਏ ਨਾ ਅਤੇ ਕਿ ਆਪਣਾ ਸਾਹੀਵਾਲ ਵਾਲੇ ਟੇਸ਼ਨ ਆਉਂਦਾ ਕਾਦਰਾਬਾਦ, ਸਾਹੀਵਾਲ ਕੋਲ ਉਰੇ ਆ ਕਾਦਰਾਬਾਦ, ਕਾਦਰਾਬਾਦ ਉੱਥੇ ਉੱਥੇ ਅਸੀਂ ਉਤਰ ਗਏ। ਅੱਛਾ, ਅਤੇ ਉੱਥੇ ਇੱਕ ਰਾਤ ਰਿਹਾ ਸੀ ਕਾਦਰਾਬਾਦ ਪਿੰਡ ਵਿੱਚ ਰਹੇ। ਅੱਛਾ, ਅਤੇ ਉੱਥੋਂ ਸੁਬਹਾ ਉੱਠ ਕੇ ਕਾਦਰਾਬਾਦੋਂ ਅਤੇ ਫਿਰ ਅਸੀਂ ਆ ਗਏ ਸਾਹੀਵਾਲ। ਅੱਛਾ, ਅਤੇ ਸਾਹੀਵਾਲ ਸਾਡੇ ਪਿੰਡ ਦੇ ਬੰਦੇ ਰਹਿੰਦੇ ਹੁੰਦੇ ਸੀ, ਆਰ ਫੜੇ ਲੱਗੇ ਇੱਕ ਪਿੰਡ ਵਾ ਗੱਗੋ 215 ਚੱਕ, ਪਾਕਿਸਤਾਨ ਬਣਨ ਤੋਂ ਪਹਿਲਾਂ ਪਹਿਲਾਂ ਅੱਛਾ ਮਰਬਿਆਂ ਮਰੂਬਿਆਂ 'ਤੇ ਉਹਨਾਂ ਕੋਲ ਚਲੇ ਗਏ। 215 ਚੱਕ ਸੀ ਸਾਈ ਉਹਨਾਂ ਦੇ ਗੱਗੋ ਜੀ ਜੀ, ਉੱਥੇ ਚਲੇ ਗਏ। ਉੱਥੋਂ ਫਿਰ ਸਾਡਾ ਮਾਮਾ ਸਾਨੂੰ ਇੱਥੇ ਗੁਜਰਨ ਲਿਆ। ਅੱਛਾ, ਇਹ ਗੱਲ ਦੱਸੋ ਜੀ ਜੀ, ਤੁਹਾਡੇ ਬੜਾ ਬੜਾ ਸਦਮਾ ਹੋਇਆ, ਬੜੀ ਮੁਸ਼ਕਲ ਪੈਦਾ ਹੋਈ, ਤੁਹਾਡੇ ਵਾਲਦ ਸਾਹਿਬ ਸ਼ਹੀਦ ਹੋ ਗਏ, ਦਾਦਾ ਜੀ ਸ਼ਹੀਦ ਹੋ ਗਏ, ਅਜ਼ੀਜ਼ੋ ਅਕਾਰਬ ਸ਼ਹੀਦ ਹੋ ਗਏ, ਬੇਯਾਰ ਓ ਮਦਦਗਾਰ। ਉੱਥੇ ਫਿਰ ਕਿੰਨੀ ਦੇਰ ਰਹੇ ਤੁਸੀਂ ਆਰਫ ਵਾਲਾ ਜਿਹੜਾ ਚੱਕ ਸੀ? ਆਰਫ ਵਾਲੇ ਅਸੀਂ ਮੇਰੇ ਥੋੜ੍ਹਾ ਦੇਰ ਰਹੇ, 15-20 ਸਿਰਫ, ਸਾਡਾ ਮਾਮਾ ਸੀ ਅਜ਼ੀਜ਼ ਅਨਸਾਰੀ, ਉਹ ਸਾਨੂੰ ਇੱਥੋਂ ਗੁਜਰਨ ਗਿਆ, ਉੱਥੇ ਲੱਭ ਕੇ ਲੱਭ ਅਜ਼ੀਜ਼ ਅਹਿਮਦ ਅਨਸਾਰੀ ਸਾਹਿਬ, ਅਜ਼ੀਜ਼ ਅਨਸਾਰੀ, ਅਲਾਮਾ ਅਜ਼ੀਜ਼ ਅਨਸਾਰੀ, ਅਲਾਮਾ ਅਜ਼ੀਜ਼ ਅਨਸਾਰੀ, ਉਹ ਮੇਰਾ ਮਾਮਾ ਸਾਹਿਬ, ਉਹ ਤੁਹਾਡੇ ਮਾਮੂ ਸਨ? ਸਭ ਕੋ ਮਾਮੇ ਸੀ ਮੇਰੇ। ਅੱਛਾ, ਮੇਰੇ 4 ਮਾਮੇ ਸੀ, ਸਭ ਤੋਂ ਵੱਡਾ ਸੀ ਮੌਲੀ ਦਾਊਦ, ਛੋਟਾ ਹਫਤ ਜ਼ਕਰੀਆ, ਅਤੇ ਅਜ਼ੀਜ਼ ਅਨਸਾਰੀ ਫਾਰੂਕ ਸਾਹਿਬ ਦੇ ਵਾਲਦ ਸਾਹਿਬ, ਫਾਰੂਕ ਸਾਹਿਬ ਦੇ ਵਾਲਦ, ਉਹਨਾਂ ਨਾਲ ਵੀ ਮੇਰੀ ਬੜੀ ਮੁਹੱਬਤ ਰਹੀ। ਅਲਾਮਾ ਫਾਰੂਕ ਮੇਰੇ ਸਾਹਿਬ ਮਾਮੇ ਦਾ ਬੇਟਾ ਨੇ, ਅਲਾਮਾ ਅਜ਼ੀਜ਼ ਅਨਸਾਰੀ ਨਾਲ ਵੀ ਅਸੀਂ ਕਾਫੀ ਉਹਨਾਂ ਕੋਲ ਬੈਠਾ, ਮਾਮੇ ਫਰੂਕ ਬੈਨ ਖਲੋਣ ਸੀ ਉਹਨਾਂ ਰੁਕਾ ਕਲਾ ਬਣ ਮੁੰਡਾ, ਉਹਨਾਂ ਦੇ ਬੇਟੇ 4 ਬੇਟੀਆਂ, ਬੜੇ ਅੱਛੇ ਕਾਬਲ ਆਦਮੀ ਸਨ। ਅੱਛਾ, ਉਹ ਤੁਹਾਨੂੰ ਇੱਥੇ ਲੈ ਆਏ? ਇੱਥੇ ਕਿੱਥੇ ਲੈ ਆਏ? ਆਪਣੇ ਘਰ ਲੈ ਕੇ ਰੱਖਿਆ ਉਹਨਾਂ ਸਾਨੂੰ। ਉਹਨਾਂ ਦਾ ਘਰ ਕਿੱਥੇ ਸੀ? ਪਰ ਜਿੱਥੇ ਹੈ ਨਾ ਮਕਾਨ ਸਮਾਨ ਭਰਾਏ ਹੁੰਦਾ। ਇਹ ਮੁਹੱਲੇ ਦਾ ਕੀ ਨਾਂ ਹੈ? ਆਬਾਦੀ ਹਾਕਮ ਰਾਏ। ਆਬਾਦੀ ਹਾਕਮ ਰਾਏ 'ਚ ਤੁਸੀਂ ਆ ਗਏ? ਜਿਹੜੀ ਆਬਾਦੀ ਹਾਕਮ ਰਾਏ ਬਈ ਖਾਲੀ ਪਈ ਸੀ, ਮਕਾਨ ਮਕੂਨ ਹੈ ਸਨ? ਨਹੀਂ, ਕੋਈ ਖਾਲੀ ਆਸਾਨ, ਅਸੀਂ ਇੰਨੀ ਮੈਨੂੰ ਹੋਸ਼ਾਬਾਦ ਸੀ, ਅਸੀਂ ਛੋਟਾ ਜਿਹਾ ਰਿਹਾ ਸਾਂ ਜੀ, ਅਸੀਂ ਆਪਣੇ ਉਹਦੇ ਮਾਮੇ ਕੋਲ ਰਹੇ 2-3 ਮਹੀਨੇ। ਅੱਛਾ, ਫਿਰ ਸਾਨੂੰ ਉਹਨੇ ਇੱਧਰ ਕਰਕੇ ਛੋਟਾ ਜਿਹਾ ਮਕਾਨ ਲੈ ਦਿੱਤਾ,
ਉਹ ਅੱਧਾ ਬਣਿਆ ਤੱਕ ਨਹੀਂ ਸੀ ਬਣਿਆ। ਅੱਛਾ, ਅਨਕੰਪਲੀਟ ਸੀ ਤੇ ਉੱਥੇ ਰਹਿ ਸੀ। ਫਿਰ ਜ਼ਿੰਦਗੀ ਦਾ ਸਿਲਸਿਲਾ ਕਿਸ ਤਰ੍ਹਾਂ ਸ਼ੁਰੂ ਹੋਇਆ ਇੱਥੇ? ਥੋੜ੍ਹਾ ਥੋੜ੍ਹਾ ਬਾਅਦ ਕੰਮ ਸ਼ੰਮ ਆਪਣਾ ਕਰਨ ਲੱਗ ਪਏ। ਕੀ ਆਹ ਕੱਪੜੇ ਦਾ ਕੰਮ ਕਰ ਰਿਹਾ ਪਿਆ, ਖੱਟੀਆਂ ਖੁੱਡੀਆਂ ਚਲਾਉਣ ਲੱਗ। ਆਹ ਕੋਲ ਤਾਂ ਕੁਛ ਹੈ ਕੋਈ ਨਹੀਂ ਸੀ ਤੇ ਰੋਟੀ ਪਾਣੀ ਤਾਂ ਚਲਾਉਣਾ ਹੀ ਸੀ ਨਾ ਜੀ ਆਖਰ। ਪਹਿਲਾਂ ਦੋ ਕੁ ਮਹੀਨੇ ਮਜ਼ਦੂਰੀ ਕੀਤੀ, ਫਿਰ ਉਸਤਾ ਉਸਤਾ ਅਸੀਂ ਇੱਕ ਖੱਡੀ ਆਪਣੀ ਬਣਾ ਲਈ, ਫਿਰ ਆਲਰੇਡੀ ਦੋ ਬਣਾ ਲਈਆਂ। ਅੱਛਾ, ਪੈਸਾ ਸਭ ਸਿਲਸਿਲਾ ਚੱਲ ਨਿਕਲਿਆ, ਕੰਮ ਚੱਲ ਗਿਆ ਸਾਡਾ। ਆਹਿਸਤਾ ਆਹਿਸਤਾ ਫਿਰ ਤੁਸੀਂ ਆਪਣੇ ਪੈਰਾਂ 'ਤੇ ਆ ਗਏ, ਆਖਲ ਹੋ ਗਿਆ। ਅਤੇ ਆਜੀ ਸਾਹਿਬ ਜੀ, ਉਹ ਜਿਹੜਾ ਸਦਮਾ ਤੁਹਾਡੇ ਵਾਲਦ ਸਾਹਿਬ ਦਾ ਸ਼ਹੀਦ ਹੋਣਾ, ਬਜ਼ੁਰਗਾਂ ਦਾ ਸ਼ਹੀਦ ਹੋਣਾ ਜੀ ਜੀ ਜੀ, ਅਤੇ ਉਹ ਦੁੱਖ ਤਕਲੀਫ ਉਸ ਪਿੰਡ 'ਚ ਵੱਸਦਿਆਂ ਲੋਕਾਂ ਦੇ ਇੱਕਦਮ ਨਜ਼ਰਾਂ ਬਦਲ ਗਈਆਂ, ਉਹ ਗੱਲ ਯਾਦ ਆਉਂਦੀ ਹੈ? ਉਹ ਨਹੀਂ ਭੁੱਲ ਸਕਦੀ, ਨਹੀਂ ਭੁੱਲਦੀ, ਉਹ ਨਹੀਂ ਭੁੱਲ ਸਕਦੀ। ਉਹ ਜ਼ਿੰਦਗੀ ਦਾ ਸਭ ਤੋਂ ਵੱਡਾ ਸਦਮਾ ਹੋਈ ਹੈ, ਜ਼ਿੰਦਗੀ ਦਾ ਸਭ ਤੋਂ ਵੱਡਾ ਸਦਮਾ, ਸਭ ਤੋਂ ਵੱਡੀ ਚੋਟ ਹੋਈ ਹੈ। ਅੱਲਾਹ ਤਾਲਾ ਨੇ ਪਾਕਿਸਤਾਨ ਜਾ ਕੇ ਸਾਰੇ ਰੰਗ ਲਾਏ ਨੇ, ਤੁਹਾਡੀ ਮਿਹਨਤ ਰੰਗ ਲਿਆਈ ਹੈ, ਬੇਟੇ ਅੱਲਾਹ ਨੇ ਦਿੱਤੇ ਨੇ, ਕੋਈ ਸ਼ੈ ਕਮੀ ਨਹੀਂ, ਲੇਕਿਨ ਉਹ ਗੱਲ ਨਹੀਂ ਭੁੱਲਦੀ, ਉਹ ਨਹੀਂ ਭੁੱਲ ਸਕਦੀ, ਉਹ ਗੱਲ ਨਹੀਂ ਭੁੱਲਦੀ। ਦੇਖੋ ਜੀ, ਇਹ ਹਕੀਕਤ ਬਾਗ ਜੇ ਹੁਣ ਸਾਡੀ ਨਾ ਪੋਜੀਸ਼ਨ ਉੱਥੋਂ ਨਾਲ ਦਰਜਾ ਹਾਂ ਬਿਹਤਰ ਵਾ, ਕਿ ਮੁੰਡਿਆਂ ਕੋਲ ਫੈਕਟਰੀਆਂ ਵੀ ਹੈ ਨੇ, ਦੁਕਾਨਾਂ ਵੀ ਹੈ ਨੇ, ਕਾਰੋਬਾਰ ਵੀ ਠੀਕ ਠਾਕ ਆ, ਮਕਾਨ ਵੀ ਚੰਗੇ ਨੇ, ਲੇਕਿਨ ਉਹ ਜਿਹੜੇ ਮਾਂ ਬਾਪ ਦੇ ਸਦਮਾ ਜਿਹਾ ਚਿੰਨਾ ਗਿਆ, ਉਹ ਤਾਂ ਨਹੀਂ ਭੁੱਲ ਸਕਦਾ, ਨਹੀਂ ਭੁੱਲਦਾ। ਅੱਛਾ ਆਈ ਸਾਹਿਬ, ਕਦੀ ਯਾਦ ਆਉਂਦਾ ਆਪਣਾ ਪਿੰਡ ਪਿਛਲਾ? ਬੜਾ ਯਾਦ ਆਉਂਦਾ। ਆ ਤੁਸੀਂ ਉੱਥੇ ਪੈਦਾ ਹੋਏ ਹੋ, ਪੜ੍ਹੇ ਹੋ, ਜੰਮੇ ਹੋ, ਯਾਦ ਆਉਂਦਾ? ਅਤੇ ਉਹ ਜਿਹੜੇ ਇੱਕ ਦਫ਼ਾ ਮੈਂ ਆਪਣੇ ਪਿੰਡ ਗਿਆ ਵੀ ਸਾਂ। ਅੱਛਾ ਅੱਛਾ, ਪਾਕਿਸਤਾਨ ਬਣਨ ਤੋਂ ਬਾਅਦ ਵੀ? ਕਿੰਨੀ ਦੇਰ ਬਾਅਦ? ਮੇਰੇ ਖਿਆਲ ਕੋਈ ਯਾਦ 10-15 ਸਾਲ ਬਾਦ ਗਿਆ ਮੈਂ। ਅੱਛਾ, ਉਹ ਤਾਂ ਚੰਗੀ ਹੋਰ ਸੰਭਾਲ ਚੁੱਕਾ ਸਾਂ ਮੈਂ। ਅੱਛਾ, ਅਤੇ ਮੈਂ ਅਤੇ ਮੇਰਾ ਸਾਥੀ ਤਸੇ ਆਪਣੇ ਪਿੰਡ ਗਏ, ਖਾਸ ਤੌਰ 'ਤੇ ਪਿੰਡ ਹੀ ਗਏ? ਹਾਂ। ਅਤੇ ਤੁਹਾਡੇ ਨਾਲ ਵੀ ਕੋਈ ਗਿਆ? ਹਾਂ, ਇੱਕ ਬੰਦਾ ਮੇਰੇ ਯਾਦ ਸੀ, ਦਾਊਦ, ਜਦੋਂ ਮੈਂ ਇਕੱਠੇ ਗਿਆ ਸਾਂ। ਅੱਛਾ, ਉੱਥੇ ਫਿਰ ਤੁਸੀਂ ਜਦੋਂ ਪਿੰਡ ਗਏ ਉਹ ਪੁਰਾਣੇ ਬੰਦੇ ਮਿਲੇ ਤੁਹਾਨੂੰ? ਹਾਂਜੀ, ਉੱਥੇ ਇਹ ਨਾ ਆਇਆ ਸੀ ਡਾਕਟਰ ਗੁੱਜਰ ਸਿੰਘ, ਸਿੱਖ ਸੀ। ਡਾਕਟਰ ਗੁੱਜਰ ਸਿੰਘ? ਗੁੱਜਰ ਸਿੰਘ, ਉਹਦੇ ਕੋਲ ਰਾਤ ਰਹੇ ਸੀ। ਅੱਛਾ, ਆਪਣਾ ਮਕਾਨ ਵੀ ਵੇਖਣ ਗਿਆ ਸਾਂ? ਨਹੀਂ, ਉਹ ਡਾਕਟਰ ਗੁੱਜਰ ਸਿੰਘ ਜਿਹੜਾ ਉਹ ਤੁਹਾਡਾ ਪਹਿਲਾਂ ਪੁਰਾਣਾ ਤੁਹਾਡੇ ਪਿੰਡ ਦਾ ਰਹਿਣ ਵਾਲਾ ਸੀ? ਉਸ ਤੋਂ ਰਹਿਣ, ਮੇਰੇ ਅੱਬੇ ਦਾ ਵਾਕਫ ਸੀ। ਅੱਛਾ, ਤੁਹਾਡੇ ਅੱਬਾ ਜੀ ਦੇ ਦੋਸਤ ਸਨ? ਵਾਕਫ ਸਨ, ਮੇਰਾ ਵਾਕਫ। ਉਹ ਜਦੋਂ ਤੁਸੀਂ ਗਏ ਉਹਨੇ ਤੁਹਾਡੀ ਅੱਛੀ ਅੱਛਾ ਤੁਹਾਨੂੰ ਵਰਤਾਓ ਕੀਤਾ? ਅੱਛਾ ਕੀਤਾ। ਅੱਛਾ, ਰਾਤ ਕੋਲ ਰਹੇ ਸੀ। ਅੱਛਾ, ਸਾਨੂੰ ਖਾਣਾ ਦਾਣਾ ਖਿਲਾਇਆ ਉਹਨਾਂ ਨੇ। ਅੱਛਾ, ਰਾਤ ਕੋਠੇ ਦਾ ਬਿਸਤਰਾ ਸਭ ਕਰ, ਜੋ ਵੀ ਹੁੰਦੇ ਖਿਦਮਤ ਮੰਨਦੇ ਉਹਨਾਂ ਕੋਲ ਕਮੀ ਨਹੀਂ ਛੱਡੀ ਕੀਤੀ ਜੀ। ਫਿਰ ਤੁਸੀਂ ਆਪਣਾ ਘਰ ਵੇਖਿਆ? ਘਰ ਵੇਖਿਆ ਸੀ। ਤੁਹਾਡੇ ਘਰ 'ਚ ਕੌਣ ਇੱਧਰੋਂ ਗਏ ਨੇ? ਉੱਥੇ ਸੀ ਤਰਖਾਣ ਸੀ ਸਿੱਖ। ਅੱਛਾ, ਬੰਦੇ ਦੀਆਂ ਬੁੜੀਆਂ ਸੀ। ਅੱਛਾ, ਉਹ ਆਉਂਦੇ ਬੰਦੇ ਕਿਤੇ ਬਾਹਰ ਕੰਮ ਤਾਂ ਗਏ ਹੋਣਗੇ ਜੀ ਜੀ। ਉਹ ਕਹਿੰਦੀਆਂ ਸੀ ਨਾ ਜਿਹੜਾ ਨਾ ਪੁਰਾਣਾ ਕੰਨ ਆ ਲਾਹੌਰ ਦੇ ਲਾਗੇ। ਅੱਛਾ ਅੱਛਾ, ਉੱਥੋਂ ਆਏ ਇੱਥੇ? ਤੁਹਾਨੂੰ ਮਕਾਨ ਵੇਖ ਕੇ ਫਿਰ ਸਮਾਂ ਸਾਰਾ ਯਾਦ ਆ ਗਿਆ ਹੁਣ? ਆਹੋ ਜੀ, ਉਹ ਸਾਰਾ ਦਿਲ ਭਰ ਗਿਆ, ਨਕਸ਼ਾ ਤਾਂ ਭਰ ਗਿਆ ਨਾ। ਅਤੇ ਉਹ ਜਿਹੜੇ ਤੁਹਾਡੇ ਦੋਸਤ ਨਾਲ ਪੜ੍ਹਦੇ ਸਨ, ਤੁਹਾਡੇ ਬਚਪਨ ਦੇ ਸਾਥੀ, ਉਹ ਮਿਲੇ? ਨਹੀਂ ਯਾਰ, ਕੋਈ ਨਹੀਂ ਮਿਲਿਆ। ਉਹ ਜਿਹਨੂੰ ਪੁੱਛਿਆ ਵੀ ਫੌਤ ਹੋ ਗਿਆ, ਫੌਤ ਹੋ ਗਿਆ। ਅੱਛਾ ਅੱਛਾ ਅੱਛਾ, ਫੌਤ ਹੋ ਗਿਆ। ਅੱਛਾ, ਕੋਈ ਮਿਲਿਆ ਨਹੀਂ ਤੁਹਾਨੂੰ? ਪੁੱਛਿਆ ਫਲਾਣਾ ਕਿੱਥੇ, ਉਹ ਤਾਂ ਫੌਤ ਹੋ ਗਿਆ। ਇਹਦਾ ਮਤਲਬ ਤੁਸੀਂ ਪਾਕਿਸਤਾਨ ਬਣਨ ਤੋਂ ਬਾਅਦ ਕੋਈ 25 ਸਾਲ ਬਾਅਦ ਗਿਆ ਵਾਂ ਮੇਰੇ ਖਿਆਲ? ਅੱਛਾ ਅੱਛਾ, ਜਿਹੜਾ ਪੁੱਛਿਆ ਫਲਾਣਾ ਕਿਤੇ, ਉਹ ਤਾਂ ਫੌਤ ਹੋ ਗਿਆ ਜੀ। 70 ਦੇ ਕਰੀਬ ਗਏ ਹੋ ਮੇਰੇ ਨਾਲ ਤੁਸੀਂ? 70 ਕਰੀਬ, 70 ਦੇ ਕਰੀਬ ਗਏ। ਅਤੇ ਹੁਣ ਵੀ ਕਦੀ ਕੁ ਜਾਣ 'ਤੇ ਦਿਲ ਕਰਦਾ? ਨਹੀਂ, ਹੁਣ ਉੱਥੇ ਕੀ ਕਰਨਾ ਜਾ ਕੇ, ਸਾਰਾ ਬੰਦਾ ਗੁਨਿਆ ਸਾਰਾ ਉੱਥੇ ਕੀ ਪਿਆ। ਉਦੋਂ ਤੁਸੀਂ ਸ਼ੌਕ ਨਾਲ ਗਏ ਵੇਖਣ? ਆਹ, ਉਦੋਂ ਦਿਲ ਨਾਲ ਸਹੀ ਨਹੀਂ ਲੱਗਾ ਚੰਗਾ ਤਾਂ। ਅੱਛਾ ਅੱਛਾ, ਆਪਣੇ ਬੰਦੇ ਕੋਲ ਕੀ ਵੇਖਣਾ ਹੁੰਦਾ ਜਗ੍ਹਾ ਇੱਟਾਂ? ਅਤੇ ਸ਼ਹਿਰ ਅੰਮ੍ਰਿਤਸਰ 'ਚ ਨਹੀਂ ਗਏ? ਅੰਮ੍ਰਿਤਸਰ ਤਾਂ ਬਸ ਪਾਕਿਸਤਾਨ ਬਾਅਦ ਕੀ ਦਫ਼ਾ ਗਏ ਅਸੀਂ, ਬਾਅਦ 'ਚ ਵੀ ਗਏ ਹੋ? ਹਾਂ, ਅੰਮ੍ਰਿਤਸਰ। ਹਾਂਜੀ, ਉਹ ਕਿਸ ਸਿਲਸਿਲੇ 'ਚ? ਇਸ ਤਰ੍ਹਾਂ ਚਾਹੀਦਾ ਸੀ, ਲਾਹੌਰ ਸੀ ਕਿ ਇੰਡੀਆ ਦਾ ਦਫ਼ਤਰ ਡਿਪਟੀ ਹਾਈ ਕਮਿਸ਼ਨਰ ਦਾ ਜੀ ਜੀ, ਉਸ ਤੋਂ ਸੁਬਹਾ 1 ਰੁਪਏ ਜਦ ਦੇ ਕੇ ਫੀਸ ਅਤੇ ਪਾਸਪੋਰਟ ਮੋਹਰ ਲਵਾ ਲਈ ਉਹਨਾਂ ਦੇ ਵੀਜ਼ਾ। ਅੱਛਾ, ਅੰਮ੍ਰਿਤਸਰ ਜਦੋਂ 8 ਸਾਲ ਲੈ ਕੇ ਅੰਮ੍ਰਿਤਸਰ ਚਲੇ ਜਾਂਦੇ ਅਤੇ ਕੀ ਅੰਮ੍ਰਿਤਸਰ ਲੈਣ ਜਾਂਦੇ? ਐਵੇਂ ਫਿਰ ਦੋ ਲੈਣਾ, ਉੱਥੋਂ ਸੈਰ ਕਰਨ? ਐਵੇਂ ਫਿਰਨ ਤੋਂ ਚਲੇ ਜਾਣਾ। ਅੱਛਾ ਅੱਛਾ ਅੱਛਾ, ਪੁਰਾਣੀ ਯਾਦ ਦਾਦਾ ਗਾ, ਉੱਥੋਂ ਅੱਗੇ ਲੈਣਾ। ਅਤੇ ਇਹ ਫਿਰ ਚਾਹ ਚਵਾਉਣਾ ਤੋਂ ਇਸ ਆਬਾਦੀ 'ਚ ਮਕਾਨ ਤੁਸੀਂ ਕਦੋਂ ਬਣਾ ਲਿਆ? ਚਾਹ ਚਵਾਉਣਾ ਅਸੀਂ ਚਾਹ ਸ਼ਾਹਾਂ ਤੋਂ। ਚਾਹ ਸ਼ਾਹਾਂ ਤੋਂ? ਚਾਹ ਸ਼ਾਹਾਂ ਤੋਂ ਉੱਥੇ ਰਹਿਣਾ ਸੀ ਅਸੀਂ, ਫਿਰ ਸਾਡੇ ਮੁੰਡੇ ਕੋਲ ਚਲੇ ਗਏ ਜਾਪਾਨ 'ਚ। ਅੱਛਾ ਜੀ, ਉਹ ਪੈਸੇ ਸਾਡੇ ਵਾਹਵਾ ਹੋ ਗਏ। ਅੱਛਾ, ਫਿਰ ਸਾਡਾ ਅੱਜ ਕੱਲ੍ਹ ਜੇ ਸਾਡੇ ਰਿਹਾਇਸ਼ ਹੈ, ਅਸਾਂ ਲਿਆ 10 ਲੱਖ ਰੁਪਏ ਦਾ। ਅੱਛਾ ਜੀ, ਉਹ ਜ਼ਮਾਨੇ 10 ਲੱਖ ਅੱਜ ਕੱਲ੍ਹ 10 ਕਰੋੜ ਜਣਾ ਸੀ। ਅੱਛਾ ਅੱਛਾ, ਇਹ ਮਕਾਨ ਤਕਰੀਬਨ 12 ਮਰਲਿਆਂ ਦਾ 2.5 ਅੱਚ ਦਾ ਮਕਾਨ ਆ, ਬੜਾ ਵੱਡਾ ਮਕਾਨ। ਅਤੇ ਤੁਸੀਂ ਫਿਰ ਇੱਥੇ ਆ ਕੇ ਵੀ ਤਾਲੀਮ ਜਾਰੀ ਰੱਖੀ ਆਪਣੀ ਕਿ ਨਹੀਂ? ਨਹੀਂ, ਬਸ ਕਿਤਾਬਾਂ ਦਾ ਮਤਾਲਾ ਹੀ ਪ੍ਰਾਈਵੇਟ ਆ, ਉੱਥੇ ਸਕੂਲ ਨਾਲੇ ਮਤਲਬ ਉੱਥੋਂ ਲੁੱਟੇ ਪੁੱਟੇ ਆਏ, ਫਿਰ ਜ਼ਿੰਦਗੀ ਦਾ ਸਿਲਸਿਲਾ ਵੀ ਇੱਥੇ ਸ਼ੁਰੂ ਕਰਨਾ ਸੀ। ਕੋਈ ਨਹੀਂ, ਸਕੂਲੇ ਪੜ੍ਹਨ ਗਏ
उतना शौक से किताबा पढ़ा पढ़ा मालूम बात जमा हो गई जी। आई साहब बड़ी मेहरबानी हाजी साहब ने जी सानू अपनी पिछली जिंदगी और इस जिंदगी के बारे दस्या। इन्होंने बड़ा इन्हों पिंड हादसा होया, कई लोग मर्द शहीद होए, पिंड के लोगों ने जोड़े सदियों तो कट्ठे रेंदे सन उनकी अखा बदल गई, वो वक्त ही योजा सी नेरी आ गई सी, इंसान इंसान का दुश्मन हो गया। सिखा बकायदा जत्थे सी। अच्छा जी, हमले करते थे ये तो पिंड के बंद भी शामिल सन बिचे पिंड बहर दे सारे गुरुद्वारे च मसला हो गया होंगे पता नहीं कितों। अच्छा, गुरुद्वारे च मसला हो के उन्होंने बंदोबस्त किया इन्हें हमला करना है। ਉਥੋਂ ਦੇ ਕਿਸੇ ਬੰਦੇ ਨੇ ਤੁਹਾਡੀ ਹਮਾਇਤ ਨਹੀਂ ਕੀਤੀ? ਕਿਸੇ ਨੇ ਨਹੀਂ ਕੀਤੀ? ਸਿੱਖਾਂ ਨੇ? ਹਾਂ ਨਹੀਂ, ਜਿਹਦੇ ਘਰ ਤੁਸੀਂ ਗਏ ਉਹਨੇ ਉਹਦੇ ਬੁੱਢਾ ਜਿਹਾ ਸਿੱਖ ਸੀ ਕੇਰ ਸਿੰਘ ਕਹਿਰੂ ਕਹਿਰੂ ਆਉਂਦਿਆਂ ਨੂੰ। ਅੱਛਾ, ਉਹਨੇ ਤੁਹਾਡੀ ਮਦਦ ਕੀਤੀ? ਬੁੱਢੀ ਬੜਾ ਗਿਆ ਨਹੀਂ, ਇਕੱਲਾ ਇਕੱਲਾ ਹੁੰਦਾ ਸੀ, ਉਹਨੇ ਤੁਹਾਡੀ ਮਦਦ ਕੀਤੀ। ਵਧੇ ਗਈ ਮਕਾਨ ਲੋ ਗਿਆ ਉਹਨੇ ਬੂਹਾ ਮਾਰ ਗਿਆ ਬੱਚੇ ਨੇ। ਫਿਰ ਬੜੀ ਗੱਲ ਜੀ, ਉਸ ਬੰਦੇ ਨੇ ਇਹਨਾਂ ਦੀ ਕਿਹਾ ਸਾਹਿਬ ਇਸ ਲੋਕ ਫੜ ਲਓ, ਇਹ ਕਿਹਾ ਉਹਨੇ ਇਹਨਾਂ ਦੀ ਮਦਦ ਕੀਤੀ ਜੀ। ਉਹਦਾ ਪਿਓ ਪੱਤੀ ਉਹਦਾ ਮੁੰਡਾ ਸੀ ਗੁਰਦੀਪ, ਉਹ ਕਹਿਰੂ ਬੇਟੇ ਦਾ ਨਾਂ ਗੁਰਦੀਪ ਸੀ। ਗੁਰਦੀਪ ਦੇ ਵਾਲਦ ਨੇ ਤੇ ਉਹਨਾਂ ਨੇ ਇਹਨਾਂ ਦੀ ਮਦਦ ਕੀਤੀ। ਮਕਾਨ ਛੁੱਪ ਗਏ ਨਾ ਸੀ ਜੀ, ਸਾਨੂੰ ਕੱਢ ਲਿਆ ਉੱਥੇ ਬੈਠੇ ਰਹੇ ਬੈਠੇ। ਹਾਂ, ਉਹ ਬੜਾ ਜੀ ਉਹਨਾਂ ਨੇ ਮਿਹਰਬਾਨੀ ਕੀਤੀ ਔਰ ਅੱਜ ਸਭ ਉਸ ਤੋਂ ਬਾਅਦ ਵੀ ਆਪਣਾ ਪਿੰਡ ਵੇਖਣ ਗਏ ਨੇ। ਫਿਰ ਇਹਨਾਂ ਨੇ ਇੱਥੇ ਆ ਕੇ ਆਪਣੀ ਜ਼ਿੰਦਗੀ ਦਾ ਸਿਲਸਿਲਾ ਸ਼ੁਰੂ ਕੀਤਾ। ਹੁਣ ਮਾਸ਼ਾਅੱਲਾ ਇਹਨਾਂ ਦਾ ਬੜਾ ਅੱਛਾ ਕੰਮ ਹੈ, ਬੇਟੇ ਪੜ੍ਹੇ ਲਿਖੇ ਨੇ, ਜਪਾਨ ਨੇ, ਉਹੜਾ ਸਦਮਾ ਇਹਨਾਂ ਦੇ ਦਾਦਾ ਜੀ ਦਾ ਵਾਲਦ ਵਾਲਾ ਉਹ ਨਹੀਂ ਕਦੇ ਵੀ ਭੁੱਲਦਾ। ਤੋ ਇਹਨਾਂ ਨੇ ਸਾਨੂੰ ਬੜੀ ਅੱਛੀ ਆਪਣੀ ਜ਼ਿੰਦਗੀ ਦੇ ਬਾਰੇ, ਪਿਛਲੀ ਔਰ ਇੱਥੋਂ ਦੀ ਬਾਰੇ ਦੱਸਿਆ। ਅਸਲਾਮ ਵਾਲੇਕਮ ਜੀ।